ताई। बस जगी यार इनी फेर तो साड़ी मजदे थुक चू आ जाती है, तू दोचो दसी जाना यार। चल फिर जाके थुक लाया। सुकी तूड़ी चाटा पाके मजा नू खवाउण वाले हो, आप ते चार च वी घ्यो पाके खाने हो, ते मजा नू खाल नहीं पा सकदे? ना यार खल तां बहुत पई दी है। पता मैनूं जिहड़ी तुसीं खल पाउणे होवे, तेरे वर्गे बंदे ना मझ नू कहिंदे हुंदे उधर वेखी की आ, ते जे उधर वेंदी आ अगों पठियां रुक चाके कट्टी नू पा आने हो। खल पई दी वीरे, आ मझ तैनूं वेचनी पैणी है, घर दी गल बाहर कढ़दी है। ओ जा यार, तूं वी पुठियां गल्लां करदा है। ओ लखे फटाफट किया हुए? मासा दूध वाद दे दूंगी। तेरा बताओ तो तुम बताओ। अब भैया के चाचे दा भी बता दे। वही मैंने कहीं दा टीके लाउन ली। मैं तक कुछ ना कुछ कहीं दा रहना काका। मेरे ना मन है घर, मेरी गलत मेरी घर है नहीं मानती। तू ही हटने का नहीं मोड़ेगा मकान तू ही? हैं? एक करी कई गल समझ नहीं आती। किन्नी यार आख्या भी नहीं करना है माड़ा काम। माड़ा काम? माड़ा काम की है? टीका तो बनया ही लाउंडी पुत। आप तो तू बीमार पैर नहीं लवाऊंगा। ओते के ने मेरे पुड़े दोहते हैं। मज़ा तगड़ा कोतकतारियां होंदिया, उन्हें तो भी नुकसान। तू कि मज को मॉडलिंग करवानी है? जे मासा दुध वध दे दू तो मज का कड़ा फिक्र खराब चलिया। गल फिक्र दी नहीं डैडी, गल अपने अगे दी आ। तू ही बंदे बन जाओ, तुहानू मैं दसां बंदे। जे किसी के कहने डंगर बंदे बनते होंगे ना, इन्हें पहले दिन ही बन जाना सी। पहले दिन बेवकूफ बन गया विचोले तो। बंदे ना बंदा व्याता कच ने, वो अदा कड़ा हिसलाई करते रहे कि सिरा किते बनना। उस खच दी गल तो मैं बाद च करूंगी। पर पुत तेरे ना मैं इदा नहीं होन देनी। तेरे लिए कुड़ी मैं आप वेखू। मेरा की फिक्र कर दे, मैं आपे लभ लूंगा कोई ना कोई। इदा किदा लभ लेगा तू? जे अपनी मर्जी नाल कुड़ी वेखी ना, मैं नहीं बोलना तेरे नाल। समझ ला तेरी मेरी कट्टी। कड़ा गया फुल, कड़ा गया फुल, कड़वी नहीं कड़ा गया फुल, पानी गया डुल। चलो भी गरीबो। ओ की हाल जगी से? ओ चाह काली होगी, थोड़ा टाइम नाल आया कर तू। और तेरी गल फिर कित्थों तक पहुंची? अजे तक घर दे बाहर तो ही आ, अंदर तक नहीं पहुंची। चल चुप करो, स्पीकर चाची आ गई कि सारे पिंड च पहुंच जे। बे भान्या, तेरा मंगना टुट गया। सुनिया सरपंच ने दाज ज्यादा मंग लिया। कौन कहना दाज ज्यादा मंग लिया? ओ कुड़ी दा मूरला दंदो चाही तां ना कीती है बेबे ने। तू ही बस ना, तू कहा गिप्पी अग्रवाल है। सब जानती हूं मैं, सारे पिंड तक गल उड़ी पई है। तू ही डाई होनी चाची। मैनू नहीं आदत गल गुल बनाउण दी। हां नाले आपां की लैणा वे जग्गी? आ तू नवी गल सुनी है? तू डाई नहीं चाची अजे। आपां नेंगू बगैर के बूटे दी ना छड़ छड़ाई होगी, बहु पेक के बैठी है। चल आपां की लैणा। ओ तू जा चाची, तड़के तड़के ऊ स्पीकर चक्या हुंदा। इन्हें लैना भी कुछ नहीं, पता नहीं लैन की आउंदी इत्थे। गल्लां दा सवाल लैन आउंदी है। चुप सी साले, अखां नाल भूंड दे। चुप, कुछ होर सुन लगे ही मेरे मुंह चो। आ जा ओ जग्गी यार, तेरी ड्यूटी साडे नालों भी पक्की है भाई। असी भावे 5 मिनट लेट हो जाइए ड्यूटी तो, तू 8:10 ते पहुंच ही जाना है। मैं जी 5 मिनट भी लेट हो गया ना ते मेरे आउण दा ही कोई फायदा नहीं होना। ओ 5 मिनट च तेरा दूध पार चलिया है। अच्छा
ਅਜੀ ਮੈਂ ਇੱਥੇ ਜਾਣਾ ਨੇੜੇ ਮੇਰਾ ਕਾਲਜ ਆ ਚੌਕ ਤੋਂ ਲਾ ਕੇ ਲੈਫਟ ਛੱਡ ਦੋ ਮੈਂ ਤੁਸੀਂ ਪਲੀਜ਼ ਤੇਰੀ ਕਿਤੇ ਕੰਮ ਹੀ ਨਾ ਖਰਾਬ ਹੋ ਜੇ ਜ਼ਿਆਦਾ ਦੂਰ ਨਹੀਂ ਆ ਨੇੜੇ ਹੀ ਆ ਠੀਕ ਹੈ ਭੈਣ ਜੀ ਧਿਆਨ ਨਾਲ ਬੈਠੋ ਜੀ ਹਾਂਜੀ ਹਾਂਜੀ ਇੱਕ ਸੈਕਿੰਡ ਬੈਗੀ ਜੀ ਬਸ ਬਸ ਇੱਕ ਸੈਕਿੰਡ ਬਸ ਬੈਗੀ ਕੋਈ ਨਾ ਜੀ ਚਲੋ ਵੀਰੇ ਭਰਜਾਈ ਬੜੀ ਸੋਹਣੀ ਯਾਰ ਨਹੀਂ ਜੀ ਵਾਈਫ ਨਹੀਂ ਹੈ ਮੇਰੀ ਓ ਭੈਣ ਨਹੀਂ ਨਹੀਂ ਜੀ ਭੈਣ ਵੀ ਨਹੀਂ ਹੈ ਪਿੱਛੇ ਕੇ ਭਾਈ ਥੱਲੇ ਲਾ ਇਹਨੂੰ ਚਲੋ ਭਾਜੀ ਲੇਟ ਹੁੰਦਾ ਪਿਆ ਮੈਨੂੰ ਜਾ ਕੇ ਬਾਹਰ ਪਾਜੀ ਮੈਨੂੰ ਲੇਟ ਹੁੰਦਾ ਪਿਆ ਕਾਲਜ ਚਲੋ ਛੇਤੀ ਜੇ ਤੈਂ ਕਿੱਕ ਮਾਰੀ ਤੇਰਾ ਇੰਜਨ ਕਰ ਦੇਣਾ ਮੈਂ ਤੈਨੂੰ ਦੱਸਾਂ ਪਾਜੀ ਧੱਕਾ ਲਾ ਕੇ ਲੈ ਜਾ ਨਾ ਮੈਂ ਇੱਥੋਂ ਤੇਰੇ ਨਾਲ ਰੇੜ ਕੇ ਲੈ ਕੇ ਜਾਊਂਗੀ ਦੋ ਮਾਰਨੀਆਂ ਕੰਨ ਥਲੇ ਚਲੋ ਲੇਟ ਹੁੰਦਾ ਪਿਆ ਯਾਰ ਜਾਂ ਤੂੰ ਸੁੱਤੀ ਪਈ ਹੁੰਦੀ ਆ ਨਾ ਤਾਂ ਤੜਕੇ 4 ਵਜੇ ਉੱਠ ਕੇ ਸਾਰੀਆਂ ਮੱਝਾਂ ਨੂੰ ਪੱਠੇ ਪਾ ਕੇ ਧਾਰਾਂ ਕੱਢ ਕੇ ਸਾਰੇ ਸ਼ਹਿਰ ਦਾ ਦੁੱਧ ਭਗਤਾ ਕੇ ਤੇਰੇ ਬੂਹੇ ਕਹਿ ਕੇ ਖੜਦਾ ਅੱਛਾ ਕਿਉਂਕਿ ਤੈਨੂੰ ਕਾਲਜ ਛੱਡ ਸਕਾਂ ਬਸ ਸਾਰੀ ਉਮਰ ਕਾਲਜ ਹੀ ਛੱਡਣਾ ਆ ਤੂੰ ਸਾਰੀ ਉਮਰ ਫੇਲ ਹੀ ਹੁੰਦੇ ਰਹਿਣਾ ਯਾਰ ਕੋਈ ਢੰਗ ਦੀ ਟਿਊਸ਼ਨ ਪੜ੍ਹ ਕੇ ਦਫਾ ਕਰ ਪਾਸ ਹੋ ਬਈ ਤੂੰ ਯਾਰ ਨਜ਼ਰ ਵੇਟ ਹੁੰਦੀ ਦੋਦੀ ਜੀ ਇੰਨਾ ਟਾਈਮ ਪੈਣਾ ਵੀ ਨਹੀਂ ਹੁਣ ਇਹਨੇ ਰਿਸ਼ਤਿਆਂ ਨੂੰ ਨਾ ਕਰ ਚੁੱਕੇ ਆ ਡੈਡੀ ਨੂੰ ਹੁਣ ਨਹੀਂ ਨਾ ਹੁੰਦੀ ਮੈਥੋਂ ਚਲੋ ਭਾਜੀ ਲੇਟ ਹੁੰਦਾ ਗੱਲ ਸੁਣ ਲੈ ਮੇਰੀ ਖੜਾ ਰਹੀ ਥੀ ਨਹੀਂ ਇਹਦਾ ਮਤਲਬ ਤੂੰ ਕਿਸੇ ਨੂੰ ਵੀ ਹਾਂ ਕਰ ਦੇਂਗੀ ਮੇਰਾ ਵੀ ਦਿਲ ਕਰਦਾ ਚੂੜਾ ਪਾਉਣ ਨੂੰ ਫਿਰ ਚੂੜੇ ਦੇ ਚੱਕਰ 'ਚ ਕੋਈ ਵਿੰਗੇ ਸਿੱਧੇ ਮੂੰਹ ਵਾਲਾ ਲੱਭੇਂਗੀ ਯਾਰ ਨਾ ਕਰ ਨਾਲੇ ਚੂੜਾ ਤੁਹਾਨੂੰ ਜੱਟ ਹੀ ਪਾਊਗਾ ਤੇਰੇ ਆ ਜੱਟ ਨਾ ਸਿਰਫ ਦੁੱਧ ਹੀ ਪਾਊ ਪਸਿਓ ਭਾਜੀ ਮੈਂ ਜਾਵਾਂ ਜੀ ਹਾਂ ਜੇਬ 'ਚ 1,000 ਰੁਪਈਆ ਹੈਗਾ ਮੇਰੇ ਕੋਲ ਜੇਬ ਹੀ ਹੈ ਨਹੀਂ ਬੈਲਟ ਲਾਓ ਫਿਰ ਯਾਰ ਮੈਂ ਹੋਰ ਕੀ ਕਰਾਂ ਯਾਰ ਤੂੰ ਮੇਰੇ ਬਾਰੇ ਆਪਦੇ ਘਰ ਨਾਲ ਗੱਲ ਹੀ ਨਹੀਂ ਕੀਤੀ ਕਿਹੜੇ ਮੂੰਹ ਨਾਲ ਗੱਲ ਕਰਾਂ ਮੇਰੇ ਡੈਡੀ ਨਾ ਆਪਣੇ ਵਰਗਾ ਪੜ੍ਹਿਆ ਲਿਖਿਆ ਹਾਈ ਰੈਂਕ ਵਾਲਾ ਜਵਾਈ ਭਾਲਦੇ ਆ ਯਾਰ ਮੈਂ ਤਾਂ 10ਵੀਂ ਵੀ ਓਪਨ ਬੋਰਡ 'ਚ ਪਾਸ ਕੀਤੀ ਆ ਯਾਰ ਉਹ ਰਾਤੋਂ ਰਾਤ ਕਿਹੜੀ ਡਿਗਰੀ ਲੈ ਕੇ ਮੈਂ ਅਫਸਰ ਲੱਗ ਜਾਂ ਯਾਰ ਨਾ ਅਫਸਰ ਨਹੀਂ ਲਾ ਸਕਦਾ ਚੰਗਾ ਤਾਂ ਲਾ ਸਕਦਾ ਨਾ ਕਦੋਂ ਦੀ ਕਹਿ ਰਹੀ ਹਾਂ ਮੈਂ ਮੇਰੇ ਘਰਦਿਆਂ ਨੂੰ ਇੰਪ੍ਰੈਸ ਕਰ ਆਪਣੀ ਕੋਈ ਇਮੇਜ ਬਣਾ ਨਹੀਂ ਯਾਰ ਸ਼ਹਿਰ ਦੇ ਦੂਜੇ ਪਾਸੇ ਸਿਰ ਤੁਹਾਡੇ ਘਰ ਵਾਸਤੇ ਮੈਂ ਦੁੱਧ ਪਾਉਣ ਆਉਣਾ ਉੱਤੋਂ ਮੱਖਣ ਪਨੀਰ ਮੈਂ ਕੰਪਲੀਮੈਂਟਰੀ ਦਿੰਦਾ ਹੋਰ ਦੱਸ ਮੈਂ ਕੀ ਕਰਾਂ ਆ ਮੱਖਣ ਪਨੀਰ ਦੇ ਬਦਲੇ ਨਾ ਅਗਲੇ ਤੈਨੂੰ ਆਪਣੀ ਕੁੜੀ ਨਹੀਂ ਦੇਣ ਲੱਗੇ
ਮੱਕੇਨ ਪਨੀਰ ਪਾਉਣਾ ਵਾ। ਆਈ ਪਨੀਰ ਦੇ ਪਕੌੜੇ ਬਣਾ ਕੇ ਨਾ ਮੁੰਡੇ ਵਾਲੇ ਖਾਣਗੇ। ਚੰਗੀ ਗੱਲ ਆ, ਸਾਡੀ ਡੈਰੀ ਦਾ ਪਨੀਰ ਤੁਹਾਡੇ ਸ਼ਹਿਰ 'ਚ ਮਸ਼ਹੂਰ ਹੋਊਗਾ, ਪਿਓਰ ਦੁੱਧ। ਮੱਖਣੀ ਜਾਂ ਰੰਗ ਉੱਤੋਂ ਮੁੱਖੜਾ ਕੀ ਉੱਟਨੀ, ਕਿਹੜਾ ਤੇਰਾ ਦਰਜੀ ਸਿਉਂਦਾ ਜਿਹੜਾ ਸੂਟ ਨੀ, ਸੂਟ ਵੀ ਹਰੇਕ ਤੈਨੂੰ ਕਰਦਾ ਏ ਸੂਟ ਨੀ, ਮੈਨੂੰ ਤਾਂ ਪ੍ਰੋਫਾਈਲ ਪੜ੍ਹਦੇ ਹੀ ਸ਼ਮੀ ਪਸੰਦ ਆ ਗਿਆ। ਭੈਣ ਜੀ ਫੋਟੋ ਦੇਖ ਕੇ ਤਾਂ ਮੈਨੂੰ ਜਮਾ ਚੰਗਾ ਨਹੀਂ ਲੱਗਿਆ, ਪਰ ਸਾਹਮਣੇ ਬੈਠਾ ਠੀਕ ਹੀ ਲੱਗਦਾ। ਪਾਓ ਜੀ ਸ਼ਗਨ ਮੁੰਡੇ ਨੂੰ। ਹਾਂ ਢਿੱਲੋਂ ਸਾਹਿਬ, ਸ਼ਗਨ ਕੀ ਪਾਉਣਾ, ਮੈਂ ਤਾਂ ਕਹਿੰਦਾ ਸਿੱਧੀ ਰਿੰਗ ਹੀ ਪਾਓ, ਅਸੀਂ ਲੈ ਕੇ ਵੀ ਆਏ ਹਾਂ। ਅਸੀਂ ਨਹੀਂ ਲੈ ਕੇ ਆਏ ਨਾ। ਕੋਈ ਗੱਲ ਨਹੀਂ ਬੇਟਾ, ਆ ਜਾਏਗੀ, ਫੋਨ ਕਰਕੇ ਮੰਗਾ ਲਾਂਗੇ। ਤੁਸੀਂ ਆਪਸ 'ਚ ਕੋਈ ਗੱਲਬਾਤ ਕਰਨੀ ਹੈ ਤਾਂ ਕਰ ਲਓ। ਹਾਂ ਹਾਂ ਸ਼ਮੀ ਬੇਟਾ ਜਾਓ ਕਰ ਲਓ। ਲਓ ਜੀ। ਹਾਂ ਜੀ ਲਓ ਭੈਣ ਜੀ। ਮੈਂ ਤੁਹਾਡੀ ਫੋਟੋ ਦੇਖ ਕੇ ਪਹਿਲਾਂ ਹੀ ਹਾਂ ਕਰ ਦਿੱਤੀ ਸੀ। ਹੁਣੇ MBBS ਦੀ ਪੜ੍ਹਾਈ ਕੰਪਲੀਟ ਕੀਤੀ ਹੈ, ਕਲੀਨਿਕ ਵੀ ਖੋਲ੍ਹ ਹੀ ਲਵਾਂਗੇ। ਬਸ ਤੁਹਾਡੇ ਵਰਗੀ ਇੱਕ ਸਿੱਧੀ ਸਾਧੀ ਕੁੜੀ ਚਾਹੀਦੀ ਸੀ। ਸੋਰੀ ਸੋਰੀ, ਸਿੱਧੀ ਸਾਧੀ ਗੱਲ ਤਾਂ ਹਾਸਾ ਨਿਕਲ ਗਿਆ ਸੀਗਾ, ਹੁਣ ਇਹ ਪਾਲਿਆ ਫਿਰ। ਇਹ ਭਾਈ ਸਾਹਿਬ ਕੌਣ? ਪਤਾ ਨਹੀਂ, ਜਸ ਇਗਨੋਰ ਹਿਮ। ਹਾਂਜੀ ਕੀ ਕਹਿ ਰਹੇ ਸੀ ਤੁਸੀਂ? ਤੁਹਾਡਾ ਬਰਥਡੇ ਕਦੋਂ ਹੁੰਦਾ? 11/5/98 ਦਿਨ ਸ਼ਨੀਵਾਰ ਸਵੇਰੇ 7:15 ਵਜੇ। ਤੂੰ ਨਾ ਸਾਨੂੰ ਡਿਸਟਰਬ ਨਾ ਕਰ, ਜਾ ਇੱਥੋਂ। ਹਾਂਜੀ ਕੀ ਕਹਿ ਰਹੇ ਸੀ ਤੁਸੀਂ? ਕੁਛ ਨਹੀਂ, ਬਰਥਡੇ ਪੁੱਛਿਆ ਸੀ, ਭਾਈ ਸਾਹਿਬ ਨੇ ਦੱਸਤਾ, ਨਾਲ ਦਿਨ ਤੇ ਟਾਈਮ ਵੀ ਦੱਸਿਆ। ਕੁੰਡਲੀਆਂ ਰਲਾ ਲਿਓ ਆਪਣੀਆਂ, ਨਾਲੇ ਗੁਣਗੁਣ 'ਚ ਵੀ ਮਿਲਾ ਲਿਓ ਜਿਹੜੇ ਮਿਲਦੇ ਹੋਏ। ਇਹ ਹੈ ਕੌਣ ਨੇ? ਮੇਰਾ ਐਕਸ ਬੁਆਏਫ੍ਰੈਂਡ ਆ, ਮੇਰੇ ਵਿਆਹ ਕਰਕੇ ਮੈਂਟਲੀ ਡਿਸਟਰਬ ਹੋ ਗਿਆ। ਪਹਿਲਾ ਪਿਆਰ ਕਿੱਥੇ ਭੁੱਲਿਆ ਜਾਂਦਾ, ਹੁਣ ਤੁਸੀਂ ਮੈਨੂੰ ਆਪ ਹੀ ਦੱਸੋ, ਵਿਆਹ ਤੋਂ ਬਾਅਦ
ਤੁਹਾਡੇ ਘਰੇ ਆ ਕੇ ਜੇ ਮੈਨੂੰ ਬਹੁਤ ਮਿਸ ਕੀਤਾ ਮੈਂ ਜ਼ਹਿਰ ਜੁਰ ਖਾ ਕੇ ਮਰ ਜਾ ਤੁਹਾਡਾ ਤਾਂ ਪੂਰਾ ਟੱਬਰ ਸਾਰੀ ਜ਼ਿੰਦਗੀ ਲਈ ਅੰਦਰ ਕਰੀਅਰ ਖਤਮ ਕਲੀਨਿਕ ਸੀਲ ਪਰ ਮੇਰੇ ਡੈਡੀ ਕਿੱਥੇ ਸਮਝਦੇ ਇਹਨਾਂ ਗੱਲਾਂ ਨੂੰ ਓਏ ਮੇਰੇ ਨਾਲ ਵਿਆਹ ਦੀ ਗੱਲ ਚੱਲਦੀ ਆ ਹੁਣ ਜਾ ਇੱਥੋਂ ਮੇਰੇ ਮੋਬਾਈਲ ਮੋੜ ਦੇ ਮੈਂ ਚੱਲ ਜਾਣਾ ਕਿਹੜੇ ਮੋਬਾਈਲ ਤਿੰਨਾਂ ਚੋਂ ਜਿਹੜਾ ਮਰਜ਼ੀ ਮੋੜ ਦੇ ਇੱਕ ਤਾਂ ਤੈਨੂੰ ਤੇਰੇ ਬਰਥਡੇ ਤੇ ਲੈ ਕੇ ਦਿੱਤਾ ਇੱਕ ਵੈਲੈਂਟਾਈਨਸ ਡੇ ਤੇ ਲੈ ਕੇ ਦਿੱਤਾ ਇੱਕ 11 ਪ੍ਰੋ ਮੇਰੇ ਯਾਦ ਨਹੀਂ ਹੁੰਦਾ ਮਕਲੌੜਗੰਜ ਮਕਲੌੜਗੰਜ ਸੌਰੀ ਤੂੰ ਨਾ ਜਾ ਇੱਥੋਂ ਮੈਂ ਦੇ ਦੂੰ ਤੇਰੇ ਮੋਬਾਈਲ ਕਿਹੜੇ ਵਾਲਾ ਬਰਥਡੇ ਵਾਲਾ ਮਕਲੌੜਗੰਜ ਵਾਲਾ ਸਾਰੇ ਦੇ ਦੂੰ ਜਾ ਤਿੰਨਾਂ ਚੋਂ ਤੂੰ ਦੋ ਵੇਚ ਨਹੀਂ ਦਿੱਤੇ ਜਦੋਂ ਤੂੰ ਜ਼ਾਰਾ ਦੇ ਕੱਪੜੇ ਲਏ ਕਿਹੜੇ ਕੱਪੜੇ ਜ਼ਾਰਾ ਦੇ ਹੈ ਕੱਪੜੇ ਤਾਂ ਮੈਨੂੰ ਤੂੰ ਲੈ ਕੇ ਦਿੱਤੇ ਆ ਹਾਂ ਸੱਚ ਕੱਪੜੇ ਤਾਂ ਮੈਂ ਲੈ ਕੇ ਦਿੱਤੇ ਸੀ ਨਾਲ ਤੈਨੂੰ ਘੜੀ ਵੀ ਲੈ ਕੇ ਦਿੱਤੀ ਸੀ ਓ ਥੈਂਕ ਯੂ ਲਾ ਇਹ ਤਾਂ ਵਿਚਾਰਾ ਹੁਣ ਚੱਲ ਗਿਆ ਤੈਨੂੰ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਣੀ ਤੇ ਰਿਸ਼ਤਾ ਤੇ ਕੱਲ ਮੇਰੇ ਡੈਡੀ ਨੇ ਇੱਕ ਹੋਰ ਲੱਭ ਲੈਣਾ ਤੂੰ ਆਪ ਮੇਰੇ ਲਈ ਰਿਸ਼ਤਾ ਕਿਉਂ ਨਹੀਂ ਬਣਦਾ MBA ਕੀਤੀ ਕੁੜੀ ਨੂੰ ਇੰਪ੍ਰੈਸ ਕਰ ਸਕਦਾ ਉਹਦੇ ਪਿਓ ਨੂੰ ਵੀ ਇੰਪ੍ਰੈਸ ਕਰ ਦੁੱਧ ਪਾਲੋ ਜੀ ਹੈਵ ਮਿਲਕ ਕਾਕਾ ਆ ਦੁੱਧ ਵਾਲਾ ਕਿੱਧਰ ਨੂੰ ਗਿਆ ਹਾਏ ਮੈਂ ਮਰ ਗਈ ਬੇ ਜੱਗੀ ਮੈਂ ਤਾਂ ਸਿਆਣਿਆ ਹੀ ਨਹੀਂ ਤਿਆਰ ਸ਼ਿਆਰ ਹੋ ਕੇ ਤਾਂ ਤੂੰ ਦੁੱਧ ਹੀ ਲੱਗਦਾ ਹੀ ਨਹੀਂ ਪੋਤੀਆਂ ਦੀ ਕਿਹੜਾ ਕੋਈ ਬਰਾਦਰੀ ਹੁੰਦੀ ਆਂਟੀ ਦੁੱਧੀਆਂ ਦਾ ਕੰਮ ਵੀ ਤਾਂ ਬੰਦੀ ਕਰਦੇ ਆ ਪਰ ਮੈਂ ਥੋੜਾ ਪਾਰਟ ਟਾਈਮ ਕਰਦਾ ਤੇ ਬਾਕੀ ਟਾਈਮ ਕੀ ਕਰਦੇ ਸੋਚਦਾ ਹੁੰਦਾ ਬਿਜ਼ਨਸ ਪਲੈਨਿੰਗ ਵੀ ਬਹੁਤ ਨੇ ਬਟ ਇਹ ਸਮਝ ਨਹੀਂ ਆਉਂਦੀ ਮੈਂ ਪਹਿਲਾਂ ਕਿਹੜਾ ਕੰਮ ਕਰਾਂ ਕਦੇ ਕਦੇ ਮੇਰਾ ਜੀ ਕਰਦਾ ਵੀ ਮੈਂ ਇੱਟਾਂ ਦਾ ਪੱਠਾ ਖੋਲ ਲਾਂ ਕਦੇ ਕਦੇ ਮੇਰਾ ਜੀ ਕਰਦਾ ਵੀ ਮੈਂ ਲੱਕੜਾਂ ਦਾ ਆਰਾ ਖੋਲ ਲਾਂ ਪਰ ਮੇਰੇ ਡੈਡ ਕਹਿੰਦੇ ਆ ਵੀ ਤੂੰ ਸੋਨੇ ਦੇ ਬਿਸਕੁਟਾਂ ਦੀ ਫੈਕਟਰੀ ਖੋਲ ਲਾ ਸੋਨੇ ਦੀ ਫੈਕਟਰੀ ਨਹੀਂ ਖਾਣ ਹੁੰਦੀ ਹੈ ਅੰਕਲ ਵੈਰੀ ਗੁੱਡ ਜਨਰਲ ਨੌਲੇਜ ਹੋਲਡ ਆਨ ਵੇਟ ਵਾਟ ਹੁਣ 12 ਲੱਖ ਰੁਪਇਆ ਲੈਣ ਵਾਸਤੇ ਮੈਂ 1.5 ਕਿਲੋਮੀਟਰ ਪਿੱਛੇ ਆਵਾਂ ਨਾ ਉਹ ਲੰਘਦਾ ਫੜਦਾ ਫੜ ਕੇ ਲੈ ਜਾਊਂਗਾ ਯਾਰ ਜੇ 12 ਲੱਖ ਦੱਬ ਵੀ ਲਾਉਂਗਾ ਫਿਰ ਕਿਹੜਾ ਜੱਟਾਂ ਦੇ ਮੁੰਡਾ ਨੂੰ ਫਰਕ ਪੈਂਦਾ ਓਕੇ ਟੇਕਰ ਆਂਟੀ ਦਬਦਾ 200 ਪਵਾਓ ਮੈਂ ਨਿਕਲਣਾ ਯੈਸ ਆਜਾ ਪੁੱਤ ਆਜਾ ਆ ਕੀ ਹੈ ਹਾਈਜੀਨਿਕ ਨਾ ਦੁੱਧ ਚ ਬੈਕਟੀਰੀਆ ਪੈ ਜਾਂਦੇ ਆ ਅੱਛਾ ਦੁੱਧ ਚ ਤਾਂ ਪਹਿਲਾਂ ਹੀ ਬੈਕਟੀਰੀਆ ਬਹੁਤ ਹੁੰਦੇ ਨੇ ਇਸੇ ਲਈ ਗਰਮ ਕਰਕੇ ਰੱਖੀਦਾ ਕਿਆ ਸੀ ਨਾ ਅੰਕਲ ਨੂੰ ਵੈਰੀ ਗੁੱਡ ਜਨਰਲ ਨੌਲੇਜ ਬਹੁਤ ਅੱਛਾ ਅੰਕਲ ਜੀ ਪਰ ਤੇਰੇ ਕੋਲ ਜਮਾ ਹੈ ਨਹੀਂ ਪਾਈਆ ਪਾਈਆ ਦੁੱਧ ਪਾਉਣ ਲਈ ਪੂਰੇ ਸ਼ਹਿਰ ਦੇ ਚੱਕਰ ਲਾਉਣਾ ਤੇ 12 ਲੱਖ ਲੈਣ ਲਈ 1.5 ਕਿਲੋਮੀਟਰ ਨਹੀਂ ਜਾ ਸਕਦਾ ਬਿਜ਼ਨਸ ਲਈ ਪੈਸਾ ਨਹੀਂ ਪੜ੍ਹਾਈ ਚਾਹੀਦੀ ਹੁੰਦੀ ਹੈ ਉਹ ਤੇਰੇ ਕੋਲ ਹੈ ਨਹੀਂ ਚੱਲ ਪਾ ਤੈਨੂੰ ਨਾ ਮੈਂ ਆਪਦੇ ਘਰਦਿਆਂ ਨੂੰ ਇੰਪ੍ਰੈਸ ਕਰਨ ਲਈ ਕਿਹਾ ਸੀ ਹਸਾਉਣ ਲਈ ਨਹੀਂ ਕੱਲ ਸਾਰਾ ਦਿਨ ਡੈਡੀ ਤੇਰੀਆਂ ਗੱਲਾਂ ਚੇਤੇ ਕਰਕੇ ਹੱਸਦੇ ਰਹੇ ਆ ਚੱਲ ਸ਼ੁਕਰ ਕਰ ਹੱਸਦਾ ਪਏ ਸਾਰਾ ਦਿਨ ਧੌਂਚ ਸਰੀਆ ਲੈ ਕੇ ਘੁੰਮਦੇ ਰਹਿੰਦੇ ਤੇਰੇ ਲਈ ਮਜ਼ਾਕ ਹੈ ਭੇਜ ਦੂ ਫਿਰ ਮੈਂ ਆਪਣੇ ਵਿਆਹ ਦਾ ਕਾਰਡ ਤੈਨੂੰ ਆ ਜੀ ਦੁੱਧ ਪਾਉਣ ਤੂੰ ਯਾਰ ਐਵੇਂ ਔਖੀ ਕਾਹਤੋਂ ਹੁੰਦੀ ਰਹਿੰਦੀ ਆ ਐਡਾ ਕੀ ਚੱਕਰ ਆ ਤੂੰ ਨਾ ਜਮਾਂ ਆਪਦੇ ਪਿਓ ਤੇ ਗਈ ਆ ਖੜੂਸ ਓਕੇ ਨੋ ਮੋਰ ਮਜ਼ਾਕ ਨੋ ਮੋਰ ਫੁਕਰਾ ਕਲੋਸ ਤੂੰ ਦੱਸ ਕੀ ਪਾਵਾਂ ਇਹਨਾਂ ਦਾ ਕਲੈਕਸ਼ਨ ਵਧੀਆ ਆ ਆਪ ਆ ਕੇ ਆਈ ਕੱਲ ਨਾਲੇ ਫੁਕਰੀ ਵੀ ਨਾ ਪੜਿਆ ਲਿਖਿਆ ਵਾਲੀ ਮਾਰੀ ਦੀ ਆ ਉੱਥੇ ਜਾ ਕੇ ਇੱਟਾਂ ਦਾ ਪੱਠਾ ਲੱਕੜਾਂ ਦਾ ਆਰਾ ਆ ਨਾ ਖੋਲ ਕੇ ਬਹਿ ਜੀ ਕੀ ਚੱਲ ਬਣਦਾ ਕੀ ਕੱਲ ਨੂੰ ਤੇਰੇ ਪਿਓ ਦੇ ਪੈਰਾਂ ਥੱਲੇ ਕੁਲ ਫਲਾ ਕਲਾ ਉਹ ਨਾ ਉੱਡ ਕੇ ਗਿਆ ਤੂੰ ਵੀ ਕੀ ਜੱਟ ਨੂੰ ਯਾਦ ਰੱਖੇਂਗੀ ਯੂ ਮੀਨ ਪੈਰਾਂ ਥੱਲੋ ਜ਼ਮੀਨ ਯੈਸ ਐਬਸੋਲੂਟਲੀ ਚੱਲ ਨਿਕਲੇ ਹਾਏ ਅੰਕਲ ਹਾਏ ਰੌਣਕ ਹਾਏ ਤੁਸੀਂ ਵੀ ਗੋਲਫ ਖੇਡਦੇ ਹੋ ਜੀ ਕਿਉਂ ਮੇਰੀ ਡਿਸਕ ਹਿੱਲੀ ਹੋਈ ਹੈ ਹਿੱਲ ਵੀ ਸਕਦੇ ਜੀ ਗੋਲਫ 'ਚ ਕਿੰਨੀ ਦੇਰ ਐਂ ਕਰਨਾ ਪੈਂਦਾ ਜੀ ਤੁਸੀਂ ਆਪਦੀ ਉਮਰ ਦੇ ਹਿਸਾਬ ਨਾਲ ਤਾਸ਼ ਤੂਸ਼ ਖੇਡਿਆ ਕਰੋ ਸੱਚ ਬਹਿ ਕੇ ਆਈ ਮੀਨ ਚੈਸ ਖੇਡਿਆ ਕਰੋ ਨਾ ਦਿਮਾਗ ਤੇਜ਼ ਰਹਿੰਦਾ ਤੇਰੀ ਆਪਣੀ ਕਿੰਨੀ ਉਮਰ ਹੈ ਮੇਰੀ 25 30 ਸਾਲ ਹੋ ਗਏ ਮੈਨੂੰ ਗੋਲਫ ਖੇਡਦੇ ਨੂੰ
फिफ्थ से अगे होंगे जी। जे तुम माइंड नहीं करते जी मैं तो गोल्फ खेल सकता जी। एक्सपीरियंस प्लेयर नूं रौंदा स्वाद आऊगा नहीं। रेगुलर प्लेयर तो बहुत जल्दी हार जाते हैं जी। इट्स टू बोरिंग। अच्छा हाँ जी आ जा फिर। फुकरी थोड़ी ज्यादा हो रही है ध्यान नाल। पानी कट। गुड शॉट डैडी। यस गुड शॉट गुड शॉट। ये बॉल तो पई नहीं मोरी च। हाथ तू पा ली आपदी वारी। शॉट। हाँ भी जाओ। पता नहीं की करना यार। समझो बार उठा पंगा ले लिया। चल गेंद रख। वाहे खालसा वाहे फतेह। नंबर जी लिखे सारियां ते हुण पता नहीं सिर सवेरे केड़े नंबर नाल खेडी दा। इन्नियां सुट्टियां मैं लगदा ना रजाई दे गदेले भरते। हाई ठीक है। आ मेरी लक्की स्टिक है जी। लक्की स्टिक नाल बाल होल च नहीं पैंदा शॉट मारना पैंदा। यार बाल बोरी च पौनी आ। मकसद वाल ध्यान देख। तकनीक मगर क्यों पे आ ज्यादा लक्की है जी। पेंडू उत्तों अनपढ़ इन्हों गोल्फ बारे पता नहीं कौन दस गया। जलूस कटा लिया तू आपका। इतने केड़ा कबड्डी कप चल रहा है। थले ला आपके फुफड़ नू। बस एक चांस और देनी है तेनू। देख ली रौनक। कमिंग डैड। जित भी नहीं बर्दाश्त हुई यार। मम्मी आप पनीर टेस्ट करो। हाँ बहुत टेस्टी। कुछ और भी ऑर्डर करना? नहीं नो। मैंने नहीं बस। ओह नो। यस। ओ वाव जग्गी भी इतने खाना खाना आंदा। दूध दाल पाउना आंदा होना। सासी अंकल जी सासी आंटी जी। हाय रौनक। हाय बे जग्गी तू इत्थे के मैं अंडी जी बंदा होटल च रोटी खानी होंदा होर केड़ा फुकरी मारन होंदा। अदा गल करदी बड्डा ना। सॉरी आंटी जी एक्चुअली बॉस साडे बचपन तो इत्थे ही खाना खांदे आ जी। बचपन च होटल वाले दे घर जाके रोटी खांदा सी। 4 साल पहला दा बणया। अच्छा जी। अंकल जी चलो छड्डो स्टाफ नवां ना जी। इन्नां बेचारियां नूं की पता जी मेरे बचपन बारे। नाले तुसीं किवें सारे ने दाल दुआले होए आ। ईट समथिंग हेल्थी। वेटर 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 व्हाट वुड यू लाइक टू हैव सर। इंडियन चाइनीज थाई कड़ी चोला है यार। आ ले जड़ा 3200 दा वा। डेविल क्रैब सर। हां आही ले। ओके सर जी। उन्हें नहीं एक मिनट खड़ी। एनीथिंग एल्स सर। दो ला दो। ओके सर ओके सर। बत्ती रुदा कीड़ा है मंगाया।
ਉਹ ਮਿੱਠੂ ਦੇ ਢਾਬੇ ਤੋਂ 500 ਦਾ ਫੁੱਲ ਤੰਦੂਰੀ ਮੁਰਗਾ ਆ ਜਾਂਦਾ, ਨਾਲੇ ਗੰਢੇ ਵੀ ਦਿੰਦੇ ਅਗਲੇ। ਉਸਤਾਦ ਜੀ, ਇਹਨੇ ਸਾਨੂੰ ਖਾਣਾ ਕਿ ਅਸੀਂ ਇਹਨੂੰ ਖਾਣਾ? ਹੁਣ ਤਾਂ ਖਾਣਾ ਹੀ ਪੈਣਾ। ਪਲੀਜ਼ ਚੂਜ਼ ਯੋਰ ਕ੍ਰੈਬ ਸਰ। Thank you. You're welcome. मेरा हो गया, चलिए। चलो। मां दी दाल चंगी है, घटो घट चक तो नहीं ना वड़दी। ओ दाते ने कई पदार्थ बनाए ने खाने लई, बंदे बन जाओ बंदे। आला, चाह पी ला। आए चाह मठी छड्डिया कुछ नहीं होना। देख जा तां तू आ भाभी वाली जिद जी छड्ड दे, जा झूठ बोलने छड्ड दे। ओ जड़ा कुछ तू हैगा ही नहीं, ओ क्यों दसदा ओदे मां प्यो नूं? जो तू असल च हैगा ना जग्गी, ओ जाके दस। ठंडी हो जानी आ, पी ला। ਮੱਠੀ ਲਿਆ ਖੋਰ। ਹਾਂ ਜੱਗੀ, ਹੋ ਗਿਆ ਤੇਰਾ ਕੰਮ, ਆਇਆ ਜਲਦੀ। ਚੱਲ ਸਟੈਂਡ ਤੱਕ ਛੱਡ ਦੇ, ਉੱਥੋਂ ਮੈਂ ਟੈਕਸੀ ਲੈ ਲੂੰ। ਕਦੀ ਬਗਾਨੇ ਵਾਲੀ ਗੱਲਾਂ ਕਿਉਂ ਕਰਦੇ ਹੋ ਤੁਸੀਂ? ਗੱਡੀ 'ਚ ਬੈਠੋ, ਮੈਂ ਤੁਹਾਨੂੰ ਛੱਡ ਦੇਣਾ ਘਰ ਤੱਕ। ਸਿੱਧੇ ਜਾਣਾ ਸੀ ਇੱਕ ਤਰਪਾਲੀ। ਇਹ ਅੰਕਲ ਜੀ ਸ਼ਾਰਟਕੱਟ ਆ ਜੀ। ਇੱਕ ਤਾਂ ਅੱਜ ਕੱਲ੍ਹ ਦੀ ਮੰਡੀਰ ਹਰ ਚੀਜ਼ 'ਚ ਸ਼ਾਰਟਕੱਟ ਭਾਲਦੀ ਹੈ। ਉਹ ਟਾਈਮ ਭੱਜ ਜਾਂਦਾ ਨਹੀਂ। ਇੱਥੋਂ ਲੈਫਟ ਲੈ ਲਈ ਬਈ, ਤੈਨੂੰ ਲੈਫਟ ਲੈਣ ਲਈ ਕਿਹਾ ਸੀ। ਉਹ ਅੰਕਲ ਜੀ ਉਹ ਨਾ ਮੋੜ ਬਹੁਤ ਭਾਰਾ, ਰੋਜ਼ ਕੋਈ ਨਾ ਕੋਈ ਪੜ੍ਹਿਆ ਲਿਖਿਆ ਬੰਦਾ ਮਰਦਾ ਉੱਥੇ ਐਕਸੀਡੈਂਟ ਨਾਲ। ਕਿਉਂ ਪੜ੍ਹਿਆ ਲਿਖਿਆ ਕਿਉਂ? ਉਹ ਪੜ੍ਹਿਆ ਲਿਖਿਆ ਕੋਈ ਯਕੀਨ ਨਹੀਂ ਕਰਦਾ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਮੋੜ ਲੈਂਦਾ। ਨਹੀਂ ਨਹੀਂ, ਲੈ ਚੱਲ। ਲੋਕ ਸਪਰੇਆਂ ਨਾ ਕਰਨ ਤਾਂ ਖੇਤਾਂ ਦੀ ਹਵਾ ਕਿੰਨੀ ਵਧੀਆ ਹੋਵੇ ਸੀ। ਹਾਂਜੀ, ਹੌਲੀ ਹੌਲੀ ਜਾਗਰੂਕਤਾ ਆ ਰਹੀ ਲੋਕਾਂ 'ਚ, ਹੌਲੀ ਹੌਲੀ। ਅੰਕਲ ਜੀ ਬਸ ਇੱਕ ਮਿੰਟ ਲੱਗਣਾ ਜੀ, ਇੱਕ ਮਿੰਟ ਲਈ ਆ ਜਾਓ ਬਾਹਰ। ਇਹ ਕਿੱਥੇ ਲੈ ਆਇਆ ਤੂੰ ਮੈਨੂੰ? ਇਹ ਮੇਰਾ ਘਰ ਹੈ ਜੀ। ਪਰ ਤੂੰ ਤਾਂ ਮੈਨੂੰ ਮੇਰੇ ਘਰ ਛੱਡਣਾ ਸੀ। ਤੁਸੀਂ ਇਹਨੂੰ ਵੀ ਆਪਣਾ ਘਰ ਹੀ ਸਮਝੋ ਜੀ, ਮੈਂ ਰਾਤ ਖਾ ਲਿਆ ਵਾ ਜੀ, ਕਈ ਵਾਰੀ ਆਉਣਾ ਪੈ ਜਾਂਦਾ।
ਰਾਹ ਵੇਖਣ ਨੂੰ ਮੈਂ ਕੁਲਚੇ ਵੇਚਦਾ ਵਾਪਸ ਛੱਡ ਕੇ ਮੈਨੂੰ ਮੈਂ ਲੇਟ ਹੋ ਰਿਹਾ ਇੱਕ ਮਿੰਟ ਲੱਗਣਾ ਜੀ ਬਸ ਇੱਕ ਮਿੰਟ ਲਈ ਆ ਜਾਓ ਬਸ ਝਾਤੀ ਮਾਰ ਲਈ ਮਾੜੀ ਜੀ ਆ ਜਾਓ ਹਾਂਜੀ ਸਤਿ ਸ਼੍ਰੀ ਅਕਾਲ ਸਾਹਿਬ ਬਹਾਦਰ ਮੰਨ ਗਏ ਜੋ ਯਾਰ ਅੱਕਲ ਜਿਹਾ ਸਾਡੀ ਡੈਰੀ ਆ ਜੀ ਮੈਂ ਨਾ ਨਿੱਕੇ ਹੁੰਦੀ ਪੈਰਾਂ 'ਤੇ ਖਲੋ ਗਿਆ ਸੀਗਾ ਜੀ ਆਪਦੇ 20-25 ਲੱਖ ਰੁਪਏ ਦੀ ਸੇਵਿੰਗ ਕਰ ਲੈਂਦਾ ਜੀ ਮੈਂ ਸਾਲ ਦੀ ਨਾਲੇ ਮਹਾਰਾਜ ਦੀ ਕਿਰਪਾ ਨਾਲ 3-4 FDAਂ ਵੀ ਹੈਗੀਆਂ ਜੀ ਗੁੱਡ ਚੰਗੀ ਗੱਲ ਨਾਲੇ ਅੱਕਲ ਜੀ 12-13 ਕਿੱਲੇ ਜ਼ਮੀਨ ਲਿਆਉਂਦੀ ਜੀ ਮੈਨੂੰ ਮਹਾਰਾਜ ਦੀ ਕਿਰਪਾ ਨਾਲ ਭੈਣ ਵੀ ਆਈ ਹੈ ਜੀ ਮੁੰਡਾ ਮੈਂ ਇਕੱਲੀ ਹਾਂ ਜੀ ਅੱਕਲ ਜੀ ਤੁਸੀਂ ਵੀ ਆਪਦੀ ਕੁੜੀ ਵਾਸਤੇ ਰਿਸ਼ਤਾ ਲੱਭਦੇ ਹੋ ਜੀ ਆਹੋ ਮੈਂ ਅੰਕਲ ਜੀ ਮੈਂ ਕੋਈ ਡਾਕਟਰ ਇੰਜੀਨੀਅਰ ਤਾਂ ਹੈ ਨਹੀਂ ਗਾ ਜੀ ਪਰ ਮੈਂ ਚਾਹੁੰਦਾ ਜੀ ਤੁਸੀਂ ਪਲੀਜ਼ ਇੱਕ ਵਾਰੀ ਮੇਰੇ ਬਾਰੇ ਜ਼ਰੂਰ ਸੋਚੋ ਮੇਰਾ ਮਤਲਬ ਜੀ ਮੈਂ ਸਤਿ ਸ਼੍ਰੀ ਅਕਾਲ ਜੀ ਕੀ ਕਿਹਾ ਤੂੰ ਅੰਕਲ ਮੈਂ ਰੌਣਕ ਨੂੰ ਪਿਆਰ ਕਰਦਾ ਜੀ ਵੇਖ ਕਿਹੜੀ ਕੁੜੀ ਕਿਹੜਾ ਪਿਆਰ ਮੰਮੀ ਕੁਝ ਨਹੀਂ ਹੈਗਾ ਕੁਝ ਨਹੀਂ ਹੈਗਾ ਮੰਮੀ ਇੱਕ ਮਿੰਟ ਖੜਾ ਇੱਕ ਮਿੰਟ ਆ ਤੂੰ ਅੰਕਲ ਜੀ ਪਲੀਜ਼ ਇੱਕ ਮਿੰਟ ਬਹਿ ਜਾਓ ਜੀ ਇੱਕ ਮਿੰਟ ਅੱਜ ਤਾਂ ਮੈਂ ਤੁਹਾਨੂੰ ਆਪਣੇ ਗਹਿਣੇ ਗੱਟੇ ਬਾਰੇ ਡੰਗਰ ਬੱਚੇ ਬਾਰੇ ਕੁਝ ਵੀ ਨਹੀਂ ਦੱਸਿਆ ਮਹਾਰਾਜ ਦੀ ਕਿਰਪਾ ਨਾਲ ਬੜਾ ਦਿੱਤਾ ਹੀ ਰੱਬ ਨੇ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਜੀ ਕਮੀ ਤਾਂ ਬਹੁਤ ਵੱਡੀ ਆ ਪਰ ਤੁਹਾਨੂੰ ਦਿਸਣੀ ਨਹੀਂ ਜਿਸ ਤਰ੍ਹਾਂ ਮੈਨੂੰ ਲੈ ਕੇ ਉਸ ਤਰ੍ਹਾਂ ਮੈਨੂੰ ਛੱਡ ਗਿਆ ਔਰ ਹਾਂ ਕੋਈ ਸ਼ਾਰਟਕੱਟ ਨਹੀਂ ਚੱਲ ਅੰਕਲ ਜੀ ਜੱਗੀ ਖੜ ਜਾ ਜੱਗੀ ਹੁਣੇ ਆਇਆ ਬੰਦਾ ਕੌਣ ਹੈ ਬੜਾ ਕੌੜ ਕੌੜ ਝਾਕਦਾ ਸੀ ਜੱਗੀ ਦਾ ਲੰਬਾ ਲੰਬਾ ਆਇਆ ਲੱਗਦਾ ਤੂੰ ਟਿੰਡੇ ਲੈਣੇ ਆ ਲੈਣੀ ਤਾਂ ਮੈਂ ਲੱਸੀ ਸੀ ਬਣਾਈਏ ਤਾਂ ਦੇ ਦੇ ਤੂੰ ਨਾ ਲੱਸੀ ਦੇ ਬਹਾਨੇ ਲੋਕਾਂ ਦੇ ਘਰ ਚ ਝਾਤੀਆਂ ਮਾਰਨੀਆਂ ਛੱਡ ਦੇ ਕਿਸੇ ਦਿਨ ਆਪਣੀ ਲੱਸੀ ਕਰਾ ਲਾਂਗੀ ਮੈਨੂੰ ਆਦਤ ਨਹੀਂ ਝਾਤੀਆਂ ਮਾਰਨ ਦੀ ਚਵਲਾ ਮਾਰਨ ਦੀ ਆਦਤ ਹੈ ਭਰਜਾਈ ਇਹ ਗੱਲ ਮੰਨ ਲਾ ਮਖੌਲ ਕਰਦਾ ਭਰਜਾਈ ਨੂੰ ਨਾਲੇ ਮੈਂ ਨਹੀਂ ਕਿਸੇ ਦੀ ਗੱਲ ਕਰਦੀ ਆ ਲੰਬੜਾਂ ਦਾ ਮੁੰਡਾ ਦੇਖ ਲਾ ਪੜਨ ਨਹੀਂ ਜਾਂਦਾ ਇਹ ਤਾਂ ਲੋਕਾਂ ਦੀਆਂ ਕੁੜੀਆਂ ਮੰਗਰ ਜਾਂਦਾ ਨਾਲੇ ਆਪਾਂ ਕੀ ਲੈਣਾ ਹੈ ਆਉਣ ਦਾ ਜੱਗੀ ਨੂੰ ਮੈਂ ਕਰਦੀ ਹਾਂ ਅੱਜ ਦੀ ਸੇਵਾ ਆ ਦੁੱਧ ਤਾਂ ਪਹਿਲਾਂ ਵੀ ਪਿਆ ਸੀ ਨਾਲ ਦੋਧੀ ਨੇ ਸਵੇਰੇ ਆ ਤਾਂ ਜਾਣਾ ਸੀ ਦੋਧੀ ਨੂੰ ਹਟਾਤਾ ਮੈਂ ਕਿਉਂ ਉਹਨੂੰ ਰੌਣਕ ਨਾਲ ਪਿਆਰ ਹੋ ਗਿਆ ਸੀ ਚੱਲਾ ਸਾਡੀ ਬੇਟੀ ਨਾਲ ਵਿਆਹ ਕਰਾਉਣਾ ਚਾਹੁੰਦਾ ਮੈਂ ਵੀ ਉਹਦੇ ਨਾਲ ਵਿਆਹ ਕਰਾਉਣਾ ਚੱਲ ਸਾਡਾ ਫਿਕਰ ਮੁੱਕਿਆ ਕੀ ਕਹਿ ਤੂੰ ਦਿਮਾਗ ਠੀਕ ਹੈ ਤੇਰਾ ਤੂੰ ਉਸ ਦੋਧੀ ਨੇ ਵਿਆਹ ਕਰਵਾਏਗੀ ਇੰਨੀ ਪੜ੍ਹਾਈ ਲਿਖਾਈ ਮੈਂ ਤੈਨੂੰ ਦੁੱਧ ਦੇ ਡਰਮ ਧੋਣ ਵਾਸਤੇ ਕਰਵਾਈ ਹੈ ਤੇ ਡੈਡੀ ਉਹਦੇ ਚ ਪ੍ਰੋਬਲਮ ਕੀ ਆ ਉਹ ਜੱਗੀ ਦਾ ਬਿਜ਼ਨਸ ਆ ਪੈਸ਼ਨ ਹੈ ਉਹਦਾ ਬਈ ਘਰ ਘਰ ਜਾ ਕੇ ਦੁੱਧ ਪਵਾ ਲਓ ਦੁੱਧ ਪਵਾ ਲਓ ਕਹਿਣਾ ਇਹ ਕਿਹੜਾ ਪੈਸ਼ਨ ਹੈ ਪਰ ਰੌਣਕ ਤੂੰ ਕਦੋਂ ਦੀ ਸਾਡੇ ਤੋਂ ਗੱਲਾਂ ਲੁਕਾਉਣ ਲੱਗ ਪਈ ਮਾਮ ਮੈਂ ਤੁਹਾਡੇ ਤੋਂ ਕੁਛ ਨਹੀਂ ਛੁਪਾਇਆ ਡੈਡ ਨਾ ਮੇਰੇ ਲਈ ਹਾਈਲੀ ਕੁਆਲੀਫਾਈਡ ਮੁੰਡਾ ਭਾਲਦੇ ਆ ਹੁਣ ਜੱਗੀ ਤਾਂ ਉਹਦਾ ਤਾਂ ਹੈ ਨਹੀਂ ਮੈਂ ਬਸ ਥੋੜਾ ਜਿਹਾ ਟਾਈਮ ਪਾ ਰਹੀ ਸੀ ਕਿ ਸ਼ਾਇਦ ਤੁਹਾਨੂੰ ਵੀ ਉਹਦੀਆਂ ਬਾਕੀ ਖੂਬੀਆਂ ਦਿਸ ਜਾਣ ਦੈਟਸ ਆਲ ਖੂਬੀਆਂ ਨੂੰ ਉਹ ਮੂੰਹ ਨਾਲ ਸਿਲੰਡਰ ਭਰਦਾ ਜਾਂ ਟਾਈਮ ਪਾ ਕੇ ਤੂੰ ਉਹਨੂੰ ਜਨਰਲ ਕਮਾਂਡਰ ਲਵਾ ਦੇਣਾ ਵੀ ਮੈਂ ਉਹਨੂੰ ਪਸੰਦ ਕਰ ਲਾਂਗਾ ਡੈਡੀ ਟਰਸਟ ਮੀ ਯੂ ਨੋ ਜੱਗੀ ਮੇ ਵੀ ਨਾ ਪੜਿਆ ਲਿਖਿਆ ਨਹੀਂ ਆ ਪਰ ਸੋਚ ਪੜਿਆ ਲਿਖਿਆ ਤੋਂ ਕਿਤੇ ਅੱਗੇ ਆ ਐਂਡ ਯੂ ਨੋ ਹੀ ਸੱਚ ਅ ਲਵਿੰਗ ਕੇਅਰਿੰਗ ਆਈ ਮੀਨ ਯੂ ਵਿਲ ਰੀਅਲੀ ਲਾਈਕ ਹਿਮ ਬੇਟਾ ਇਹੀ ਦੁੱਖ ਹੈ ਤੇਰੀ ਇਹ ਸਾਰੀ ਅੰਗਰੇਜ਼ੀ ਗੋਹੇ ਕੂੜੇ 'ਚ ਰੁੜ ਜਾਣੀ ਬਈ ਮੈਂ ਤੁਹਾਨੂੰ ਪੇਂਡੂ ਮਾਹੌਲ ਤੋਂ ਦੂਰ ਰੱਖਿਆ ਆਪਣੇ ਨਾਲ ਸ਼ਹਿਰ 'ਚ ਲਿਆਂਦਾ ਇੱਥੇ ਰੱਖਿਆ ਤੇ ਤੂੰ ਤੂੰ ਫਿਰ ਮੇਰਾ ਮੱਥਾ ਉਹਨਾਂ ਪੇਂਡੂਆਂ ਨਾਲ ਲਾਉਣਾ ਚਾਹੁੰਦੀ ਹੈ ਇਹ ਕੀ ਤੁਸੀਂ ਪੇਂਡੂ ਪੇਂਡੂ ਲਾਈ ਹੈ ਆਪ ਤੁਸੀਂ ਜਰਮਨੀ ਦੇ ਜੰਮ ਪਾ ਲਓ ਡੈਡ ਲਾਈਫ ਪਾਰਟਨਰ ਚੰਗਾ ਹੋਣਾ ਚਾਹੀਦਾ ਆ ਸ਼ਹਿਰ ਪਿੰਡ ਦਾ ਨਾ ਕੋਈ ਮਸਲਾ ਨਹੀਂ ਆ ਤੁਸੀਂ ਪਲੀਜ਼ ਉਹਦੀ ਫੈਮਿਲੀ ਨੂੰ ਇੱਕ ਵਾਰੀ ਮਿਲ ਲਓ ਪਲੀਜ਼ ਉਹ ਦੇਖ ਲਓ ਜੀ ਮਿਲ ਕੇ ਇਹ ਤਾਂ ਬੱਚੇ ਚੰਗੇ ਨੇ ਜਿਹੜਾ ਉਹ ਸਾਨੂੰ ਦੱਸ ਰਹੇ ਨੇ ਅੱਜ ਕੱਲ ਦੇ ਨਿਆਣੇ ਦਾ ਤੁਹਾਨੂੰ ਪਤਾ ਹੈ ਉਹ ਮਾਪਿਆਂ ਦੀ ਸੁਣਦੇ ਸੁਣਦੇ ਨਹੀਂ ਹੈ ਸਾਰਾ ਕੁਝ ਬਾਹਰੋਂ ਬਾਹਰੀ ਕਰਾ ਲੈਂਦੇ ਨੇ ਦੱਸਤਾ ਮੈਂ ਤੁਹਾਨੂੰ ਹਾਂ ਤੁਸੀਂ ਪਲੀਜ਼ ਇੱਕ ਵਾਰੀ ਜੱਗੀ ਨੂੰ ਮਿਲੋ ਤਾਂ ਸਹੀ ਤੁਸੀਂ ਮੈਨੂੰ ਕਿਹੜਾ ਕੱਲ ਹੀ ਵਿਆਹ ਦੇਣਾ ਹੈ ਪਲੀਜ਼ ਡੈਡੀ ਮੰਨ ਜੋ ਬੁਲਾ ਲੈ ਪਰ ਦੋਧੀ ਨੂੰ ਕਹੀਂ ਬਾਲੀ ਹੋਪ ਨਾ ਲੈ ਕੇ ਆਵੇ ਓਕੇ
ਆ ਗੱਲ ਸਮਝ ਚ ਨਹੀਂ ਆਉਂਦੀ ਮਨਾ ਕਰਦੇ ਉਹਨਾਂ ਨੂੰ ਕਿਤੇ ਨਹੀਂ ਜਾਣਾ ਅਸੀਂ ਦੇ ਦੇ ਜਵਾਬ ਪਰ ਬੇਬੇ ਗੱਲ ਤੇ ਦੱਸ ਕੀ ਆ ਪੜ੍ਹੀ ਲਿਖੀ ਕੁੜੀ ਆ ਉਹਦਾ ਪਿਓ ਵੀ ਪੜ੍ਹਿਆ ਲਿਖਿਆ ਸੀ ਘਰ ਆਏ ਨੇ ਕਿਤੇ ਸਤਿ ਸ੍ਰੀ ਅਕਾਲ ਦਾ ਜਵਾਬ ਤੱਕ ਨਹੀਂ ਦਿੱਤਾ ਅੱਕੜ ਕੇ ਇੰਜ ਖਲੋਤਾ ਸੀ ਜਿਵੇਂ ਢਿੱਡ ਚ ਸਰੀਆ ਪਾ ਕੇ ਬੀਮ ਪਿਆ ਹੁੰਦਾ ਬੈਠਾ ਤੱਕ ਨਹੀਂ ਅਗਲਾ ਉਹਦੇ ਨਾਲ ਚੜਦਾ ਨਾ ਪਾਸੇ ਦੇ ਫੋੜਾ ਆ ਉਹ ਤਾਂ ਸਕੂਟਰ ਵੀ ਖਲੋ ਕੇ ਚਲਾਉਂਦਾ ਚਾਰਨਾ ਮੈਨੂੰ ਜਾਣ ਲੱਗਿਆ ਕਿੱਦਾਂ ਗੱਡੀ ਚ ਭੱਜ ਕੇ ਬੰਦਾ ਟਪੂਸੀ ਮਾਰ ਕੇ ਬੈਠਾ ਸੀ ਉਦੋਂ ਫੋੜਾ ਨਹੀਂ ਸੀ ਫਿੱਸਦਾ ਉਹਦਾ ਬੰਦੇ ਨੂੰ ਗੁੱਸੇ ਚ ਕਿੱਥੇ ਪਤਾ ਲੱਗਦਾ ਕੀ ਪਤਾ ਫਿੱਸ ਗਿਆ ਹੋਵੇ ਯਾ ਤੇਰਾ ਨਾਂ ਗੱਜਣ ਸਿੰਘ ਆ ਡੈਡੀ ਮਾਸਾ ਕਿਤੇ ਗੱਜ ਵੀਰ ਬਣ ਕੇ ਪੁੱਤ ਮੈਂ ਗੱਜਣਾ ਸਿਰਚ ਕੁਝ ਵੱਜਣਾ ਤੂੰ ਸੇਫ ਆ ਤੂੰ ਆਪੇ ਗੱਲ ਕਰ ਲਾ ਮੈਂ ਕਿਸੇ ਦੀ ਗੱਲ ਨਹੀਂ ਸੁਣਨੀ ਜਿਹਦਾ ਪਿਓ ਇਹੋ ਜਿਹਾ ਵਾ ਉਹ ਕੁੜੀ ਕਿੱਥੋਂ ਸਾਉ ਹੋਊਗੀ ਮੈਂ ਨਹੀਂ ਰੱਖਣੀ ਆਪਣੇ ਘਰ ਚ ਚਲੋ ਨਾ ਰੱਖਿਓ ਅਸੀਂ ਖੇਤ ਕੋਠੀ ਪਾਲਾਂਗੇ ਆ ਵੇਖ ਲਾ ਹੁਣ ਖੇਤ ਫਿਰ ਸ਼ਹਿਰ ਫਿਰ ਵਲੈਤ ਵਿਆਹ ਤਾਂ ਪਹਿਲਾਂ ਵੱਖ ਹੁਣ ਦੀਆਂ ਸਕੀਮਾਂ ਲਾਈ ਬੈਠਾ ਵੱਡਾ ਕਬੀਲਦਾਰ ਤੈਨੂੰ ਤਾਂ ਮੈਂ ਛੱਤ ਕੇ ਦੇਣੀ ਆ ਮਹਿਲ ਮੁਨਾਰੇ ਮੈਂ ਤੈਨੂੰ ਪਹਿਲਾਂ ਆਖਿਆ ਸੀ ਕਿ ਮਹਾਰਾਜ ਕੋਲੋਂ ਧੀ ਮੰਗ ਲਾ ਘੱਟੋ ਘੱਟ ਵਿਆਹ ਕੇ ਤੋਰ ਤਾਂ ਦਿੰਦੇ ਉਹਨਾਂ ਦੇ ਕੀ ਕਰਨਾ ਡੈਡੀ ਤੂੰ ਮੈਂ ਗੱਲ ਨਾ ਵਧਾ ਮੈਂ ਵੀ ਤੈਨੂੰ ਲੱਗਦਾ ਮੈਂ ਅੱਡੂੰਗਾ ਜੇ ਤੂੰ ਇਦਾਂ ਸੋਚਦੀ ਮੈਂ ਨਹੀਂ ਕਰਾਉਂਦਾ ਵਿਆਹ ਪਰ ਸੱਚੀ ਚੰਗੇ ਲੋਕ ਆ ਉਹ ਆ ਪਹਿਲੇ ਵਾਲੀ ਗੱਲ ਤੇ ਕਾਇਮ ਰਹਿ ਹਾਏ ਰੱਬਾ ਯਾਰ ਮੈਂ ਪਹਿਲੀ ਗੱਲ ਤੇ ਕਾਇਮ ਆ ਪਰ ਜੇ ਪੜ੍ਹੀ ਲਿਖੀ ਨੂੰ ਤੁਹਾਡੇ ਘਰ ਆਊਗੀ ਤੁਹਾਡੇ ਪੋਤੇ ਪੋਤੇ ਅੰਗਰੇਜ਼ੀ ਬੋਲਣਗੇ ਜੰਮਦੇ ਉਹਨੇ ਕਿਹੜਾ ਹਾਈਲਾਈਟ ਕਰਕੇ ਬਾਹਰ ਆਉਣਾ ਜੀਤੇ ਤੈਨੂੰ ਮੂਰਖ ਬਣਾ ਰਹੀ ਏ ਤੇ ਫੇਰ ਤੇਰੇ ਕਿਚ ਮੂਨੇ ਲੜਦੇ ਆ ਚੁੱਪ ਕਰਕੇ ਬੈਠਾ ਰਹਾ ਤੇ ਨਾਲ ਤਾਂ ਮੈਂ ਆਪੇ ਨਿਬੜ ਲੂੰ ਸੈਟੀਸਫਾਈਡ ਕਿਉਂ ਰਾਵੇ ਘੜਾ ਗਿਆ ਫੁੱਲ ਤੂੰ ਕੁੜੀ ਨੂੰ ਜਾ ਭੁੱਲ ਮੰਮੀ ਘੜਾ ਗਿਆ ਫੁੱਲ ਨਹੀਂ ਫੁੱਲਦਾ ਘੜਾ ਭੰਨ ਸੁੱਟਿਆ ਮੈਂ ਹਰੇ ਜਾ ਅੱਜ ਨਹੀਂ ਫੁੱਲਦਾ ਘੜਾ ਪਾਣੀ ਕਿਆ ਡੋਲ ਪਰ ਮੈਂ ਨਹੀਂ ਡੋਲਦੀ ਪਹਿਲਾਂ ਜਾ ਕੇ ਨਾ ਸ਼ਹਿਰੀਆਂ ਦੇ ਰੰਗ ਢੰਗ ਵੇਖੂ ਹਾਂ ਹਾਂ ਬਿਲਕੁਲ ਬਿਲਕੁਲ ਫੇਰ ਕਰੂੰਗੀ ਗੱਲ ਬਿਲਕੁਲ ਸਹੀ ਆ ਦਿਲ ਮੇਰਾ ਪਾਉਂਦਾ ਬੋਲੀਆਂ ਤੇਰੇ ਨੱਚਣ ਕੰਨਾਂ ਦੀਆਂ ਡੰਡੀਆਂ ਦਿਲ ਮੇਰਾ ਪਾਉਂਦਾ ਬੋਲੀਆਂ ਤੇਰੇ ਨੱਚਣ ਕੰਨਾਂ ਦੀਆਂ ਡੰਡੀਆਂ ਤੂੰ ਅੱਖਾਂ ਨਾਲ ਗੱਡ ਦਿੱਤੀਆਂ ਤੂੰ ਅੱਖਾਂ ਨਾਲ ਗੱਡ ਦਿੱਤੀਆਂ ਸਾਡੀ ਜੋੜੀ ਪਰਵਾਨ ਹੋ ਗਈ ਖਵਾ ਦੇ ਭਾਵੇਂ ਠੰਡੀਆਂ ਹੱਦਲ ਮੇਰਾ ਪਾਉਂਦਾ ਬੋਲੀਆਂ ਹੱਦਲ ਮੇਰਾ ਪਾਉਂਦਾ ਬੋਲੀਆਂ ਤੇਰੇ ਨੱਚਣ ਕੰਨਾਂ ਦੀਆਂ ਠੰਡੀਆਂ ਤੂੰ ਅੱਖਾਂ ਨਾਲ ਗੱਡ ਦਿੱਤੀਆਂ ਹਾਂ ਸਰਪੰਚਾ ਉਹ ਜੱਗੀ ਲਈ ਕੁੜੀ ਵੇਖਣ ਚੱਲੇ ਆ ਓਏ ਦੇਖਣਾ ਕੀ ਆ ਗੱਜਣਾ
मेरी मन चुप करके चुनी चढ़ा के लिया। अज कल लोग भानी मार लगे टाइम नहीं लाते। यार ਤੀਜਕ ਦਿਨ ਦੀਪੀ ਜੀਜਣ ਲੈ ਕੇ ਜਾਂਦੀ ਕਿਵੇਂ ਆ ਵੀਰੇ ਭੈਣ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭਾਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਸ 2 ਘੰਟੇ ਬੈਠੋ ਤੁਸੀਂ 2 ਘੰਟੇ ਜਵਾਬ ਸਾਗੇ ਚਲੋ ਵੀ ਚਲੋ ਆਜੋ ਕਿੱਦਾਂ ਵੇ ਇਹਨਾਂ ਨੇ ਵੀ ਜਾਣਾ ਸਾਡੇ ਨਾਲ ਪੈਰੀ ਪੈਣਾ ਮੰਮੀ ਕਿਉਂ ਆਪਾਂ ਕੱਲੀ ਕੁੜੀ ਵੇਖਣ ਚੱਲੇ ਆ ਜਦੋਂ ਸਗਨ ਪਾਉਣ ਜਾਵਾਂਗੇ ਉਦੋਂ ਲੈ ਜਾਾਂਗੇ ਨਾਲ ਇਹਨਾਂ ਨੂੰ ਚੱਲੀਏ ਫਿਰ ਦੀਪੀ ਆਪਾਂ ਐਵੇਂ ਕਿੱਦਾਂ ਸਾਡੇ ਵਾਰੀ 20-20 ਬੰਦੇ ਜਾਂਦੇ ਹੁੰਦੇ ਸੀ ਕੁੜੀ ਮੁੰਡਾ ਵੇਖਣ ਢੰਗ ਦਾ ਫਿਰ ਵੀ ਵੇਖ ਕੇ ਨਹੀਂ ਸੀ ਆਉਂਦੇ ਚਲੋ ਯਾਰ ਚਲੋ ਹੁਣ ਬੈਠੋ ਦਰਦਾ ਗੱਡੀ ਚ ਹੁਣ ਬਹੁਤੀ ਟੱਚ ਮੱਚੀ ਨਾ ਕਰਨ ਲੱਪੀ ਚਲੋ ਲੈ ਵਾਲ ਤਾਂ ਵਾਉਣੀ ਆ ਮੋਟਰਸਾਈਕਲ ਤੇ ਆ ਕੇ ਮੇਰਾ ਸਾਰਾ ਹੇਅਰ ਸਟਾਈਲ ਖਰਾਬ ਹੋ ਗਿਆ ਤੂੰ ਜੈਸਮੀਨ ਸੈਂਟਲਸ ਆ ਯਾਰ ਚਲੋ ਨਾ ਯਾਰ ਦਰਦਾ ਬੈਠੋ ਗੱਡੀ ਚ ਹੁਣ ਓ ਭਾਈ ਯਾਰ ਅੱਜ ਮਹਿੰਗਾ ਦੁੱਧ ਯਾਰ ਚਲੋ ਨਾ ਯਾਰ ਬਾਹਰ ਕੱਲ ਨੂੰ ਆਇਓ ਯਾਰ ਅੱਜ ਡੈਰੀ ਬੰਦ ਆ ਕੱਲ ਨੂੰ ਨਾਲੇ ਦੁੱਧ ਲੈ ਜਾਓ ਨਾਲੇ ਮੂੰਹ ਮਿੱਠਾ ਕਰਾ ਦੂੰਗਾ ਕੱਲ ਨੂੰ ਆਇਓ ਓ ਹੈਲੋ ਕਿੱਧਰ ਟੇਲੋਂ ਦੀ ਕੁੜੀ ਦਾ ਰਿਸ਼ਤਾ ਲੈਣ ਜਾ ਰਹੇ ਹੋ ਹਾਂ ਕਿਉਂ ਕੁੜੀ ਦਾ ਕਿਤੇ ਕੋਈ ਚੱਕਰ ਚੁੱਕਰ ਤੇ ਨਹੀਂ ਮੈਨੂੰ ਤੇ ਕੁੜੀ ਦੇ ਆਸ਼ਕ ਜੇ ਲੱਗਦੇ ਆ ਇਹ ਯਾਰ ਆਸ਼ਕ ਕਿੱਥੋਂ ਆ ਗਏ 2 ਸਾਲਾਂ ਤੋਂ ਮੇਰੇ ਨਾਲ ਆਓ ਹੈ 2 ਸਾਲ 2 ਸਾਲਾਂ ਤੋਂ ਤੂੰ ਸਾਡੀਆਂ ਅੱਖਾਂ 'ਚ ਘੱਟਾ ਪਾਉਂਦਿਆ ਸਾ ਮਰ ਜਾਣਿਆ ਹੁਣ ਤਾਂ ਮੈਂ ਬਿਲਕੁਲ ਹੀ ਨਹੀਂ ਜਾਂਦੀ ਓ ਭਾਈ ਯਾਰ ਚਲੋ ਮੇਰਾ ਵੀਰ ਚਲੋ ਯਾਰ ਇੰਨੀਆਂ ਬੰਦੂਕਾਂ ਉਹ ਕਾਕਾ ਇਹਦੇ ਲਸਾਂਸ ਹੈਗੇ ਕਿ ਨਹੀਂ ਐਵੇਂ ਨਾ ਕਿਸੇ ਪੰਗੇ 'ਚ ਪੈ ਜਾਓ ਪੰਗੇ 'ਚ ਆਪਾਂ ਪਏ ਹਾਂ ਰੈਡੀ ਮੈਂ ਤੁਹਾਨੂੰ ਕਿਹੜੇ ਵੇਲੇ ਦਾ ਕਹੀ ਜਾਣਾ ਚਲੋ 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 ਪੈ ਗਿਆ ਪੌੜਾ ਹੁਣ ਰਾਤੀ ਮੈਨੂੰ ਸੁਪਨਾ ਵੀ ਬੜਾ ਭੈੜਾ ਆਇਆ ਸੀ ਕੀ ਬਾਪੂ ਗੇਟ 'ਤੇ ਡਿੱਗਿਆ ਪਿਆ ਬੇਬੇ ਦੀ ਤਾਂ ਆਉਣੀ ਹੈ ਨਹੀਂ ਤੇ ਜੱਗੀ ਤੂੰ ਯਾਰ ਜੀ ਤਾਂ ਚੁੱਪ ਕਰ ਜਾ ਯਾਰ ਬਾਈ ਕੀ ਲੈਣ ਆਇਓ ਕਿੱਥੋਂ ਆਇਓ ਤੁਸੀਂ ਅਸੀਂ ਉਸ ਪਰੋਂ ਆਏ ਹਾਂ ਉਸ ਪਰੋਂ ਆਏ ਹਾਂ ਯਾਰ ਇੰਨੀ ਦੂਰੋਂ ਆ ਗਏ ਇੱਕ ਦਾ ਪਿੰਡ ਗਾਂ ਲੰਘ ਜਾਂਦੇ ਯਾਰ ਨਾਲ ਦਾ ਪਿੰਡ ਬਾਲਾ ਵਧੀਆ ਬਾਈ ਮੇਰਾ ਵੀ ਤੁਸੀਂ ਉੱਥੇ ਜਾਓ ਆ ਤੁਹਾਨੂੰ ਪਤਾ ਮੇਰਾ ਵੀ ਕੁੜੀ ਵੇਖਣ ਜਾਣਾ ਯਾਰ ਹਾਂ ਜਾਓ ਚਲੋ ਬਾਈ ਪਰ ਅਸੀਂ ਵੀ ਨਾਲ ਹੀ ਜਾਵਾਂਗੇ ਤੇਰੇ ਸਹੁਰੇ ਜਾ ਕੇ ਅਸੀਂ ਏਅਰਫੋਰਸ ਸਟੇਸ਼ਨ ਦੀਆਂ ਫੋਟੋਆਂ ਖਿੱਚਣੀਆਂ ਬਾਈ ਯਾਰ ਮਾਂ ਦਾ ਕੰਮ ਬਣ ਲੱਗਿਆ ਬਾਈ ਕਿਉਂ ਖਰਾਬ ਕਰਦੇ ਬਾਈ ਯਾਰ ਓ ਭਰਾਵਾ ਜੇ ਤੇਰਾ ਕੰਮ ਖਰਾਬ ਹੋ ਗਿਆ ਤਾਂ ਸਾਡਾ ਕਿਵੇਂ ਬਣੇਗਾ ਤੁਸੀਂ ਜਾਓ ਜਾ ਕੇ ਕੁੜੀ ਕੜੀ ਵੇਖੋ ਬਸ ਇੱਕ ਬੰਦਾ ਛੱਡ ਜਾਓ ਜੇ ਕਿਸੇ ਨੇ ਬਾਹਰ ਜਾ ਕੇ ਚਲਾਕੀ ਕੀਤੀ ਤਾਂ ਬੰਦਾ ਨਹੀਂ ਰਹਿਣਾ ਦੱਸੋ ਹੁਣ ਕਿਹਨੇ ਰਹਿਣਾ ਕਾਕੇ ਇਹ ਮੈਨੂੰ ਵੈਸੇ ਚੰਗਾ ਨਹੀਂ ਚਾਹੁੰਦੇ ਇਹਨਾਂ ਜਾਣਬੁੱਝ ਕੇ ਵਾਪਸ ਨਹੀਂ ਆਉਣਾ ਤੁਸੀਂ ਐਂ ਕਰੋ ਇਹਨਾਂ ਜੋਗੇ ਬੰਦ ਪਸੰਦ ਕਰ ਲਓ ਪਸੰਦ ਕਰਨ ਨੂੰ ਇਹਨਾਂ ਨੇ ਕਿਹੜਾ ਰਿਸ਼ਤਾ ਕਰਾਉਣਾ ਗੋਲੀ ਮਾਰਨੀ ਜਿੱਤੇ ਤੂੰ ਰੁਕ ਜਾ ਤੇਰੇ ਕੋਲ ਯਾਰ ਪਰ ਨਹੀਂ ਹੋਣੀ ਉੱਥੇ ਤੇ ਰਹਿ ਜਾਣੀ ਆ ਇਹਨੂੰ ਰੱਖ ਲਓ ਨਾਨਾ ਚਾਚਾ ਇਹਨਾਂ ਕੋਲ ਉਹ ਬੰਦਾ ਛੱਡ ਕੇ ਜਾਓ ਜਿਹਦੇ ਕੋਲ ਇਹਨਾਂ ਨੂੰ ਕੋਈ ਜਾਣ ਦਾ ਖਤਰਾ ਨਾ ਹੋਵੇ ਵੀਰੇ ਆ ਮੇਰਾ ਛੋਟਾ ਭਰਾ ਵਾ ਸਕਾ ਇਹਨੂੰ ਰੱਖ ਲਓ ਤੁਸੀਂ ਮੈਨੂੰ 6 ਕਿਲੇ ਹਿੱਸੇ ਹੁੰਦੇ ਹਨਾ ਡੈਡੀ ਨਹੀਂ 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 ਜੀਜਾ ਤੈਨੂੰ ਮੁੰਦੀ ਛੱਡ ਤੈਨੂੰ ਕੜਾ ਪਾਰਾਂਗੇ ਯਾਰ ਤੂੰ ਰਹਿ ਪਾ ਜਿੱਦਾਂ ਦੇ ਹਾਲਾਤ ਹੋਏ ਪਏ ਆ ਨਾ ਮੈਨੂੰ ਲੱਗਦਾ ਤੂੰ ਹਾਰ ਪਵਾਏਗਾ ਚੱਲ ਦੀਪੀ ਚੱਲੀਏ ਅੱਛਾ ਬਾਲਾ ਕਾਲਾ ਇਹਨੂੰ ਵੀ ਰੱਖ ਲਈਏ ਹੋ ਗਿਆ ਵੀ ਕੰਮ ਚੱਲੀਏ ਕਰਨਾ ਚੱਲਾਂਗੇ ਢਿੱਲੋਂ ਸਭ ਦੇ ਘਰ ਚੱਲ ਇੰਨੇ ਦਿਨ ਤੇਰਾ ਇਸ ਕਰਕੇ ਪਿੱਛਾ ਨਹੀਂ ਕੀਤਾ ਕਿ ਹੁਣ ਤੂੰ ਖਿਸਕ ਜਾਈ ਤੈਨੂੰ ਲੱਭਣ ਲਈ ਸਾਨੂੰ ਬਹੁਤ ਪਾਪੜ ਵੇਲਣੇ ਪੈਣੇ ਅੱਜ ਤੋਂ ਬਾਅਦ ਏਅਰਫੋਰਸ ਸਟੇਸ਼ਨ ਸਾਡੀ ਐਂਟਰੀ ਤੂੰ ਹੀ ਕਰਵਾਏਗਾ
चलना के वेखण खाई इत करनी है। फिर यार बहुत औखा मेरा सारा मन है यार, कोई उन्नी की गल ना हो जाए। सेम टू यू, जे तू कोई उन्नी की कीती ते तेरी बहन दी लाइफ फिक्की कर देंगे। टिप्पी चुप कर जा, तेरा मेकअप उतर जूगा। आने लगे कोई तकलीफ तो नहीं हुई जी? हूँ जी फाइव सीटर गड्डी दे विच छे जने बहन गए, थोड़ी तकलीफ तो होगी जी। ये लोग कौन ने? आ ना जी मेरी भैन है जी। अच्छा। आ तो मेरी मासी दे मुंडे है जी। इक्को मासी दे के अड्डड़ दे? तू आधार कार्ड बनाने ने उन्होंने। खैर जी असी तो गवांड च भी नहीं दसा, तो रिश्तेदार भी सद ले। अही थोड़ा सदे जी, वो धक्के नाल ही आ गए। मासी दे मुंडे जी हो ना जी। अपना प्राउना नहीं आया? कदों पूरे हुए जी? नहीं हैगा हल्ले। टिप्पी चुप कर। ओ ना दरअसल जदों घरों तुरन लगे ना ओ जीजे दा ना बूहे दे विच हत्थ आ गया। ओ तां करके दिल हौल करी बैठी है। आंटी जी रौनक नहीं देती भी ते चाह च बना दी अंदर? ना पुत्र, चाह ता रौनक दे डैडी बना दे हुंदे आ। वो तो तैयार हो रही है। रहन देना सी तैयार होण नू, वैसे भी मेकअप नाल मुंह मंदरे दा पता जा नहीं लगदा हुंदा। ठीक आंदी है। ले मम्मी मुंह मंदरे नू की आ, ओ का अपनी मम्मी वर की आ, डिट्टो कापी इन्नी सोहणी है बस। मैं मड़ा जा वॉशरूम जाया वा। भाई तुम जाओ। दाल सब्जी भी कर लेनी है कि किताबा नहीं तल के खवाना है? आंटी जी किताबा तल के नहीं, पर किताबा चो पढ़ के कुछ बना लें। एवी मारी जांदी है जी, सारा कुछ बना लेंदी है चंगा भला। थानू साडा घर किवें लग्या भैन जी? घर का की है, सरकारी क्वार्टर आ, नौकरी गई तो अगलिया ने खो लेना। भैन जी रिटायरमेंट तो बाद अफसर अच्छी खासी पेंशन भी मिलती है, पर तुहानू की पता तुहाडी फैमिली चो कदे कोई अफसर होया बेटा? ठीक है जी। वैसे रिटायरमेंट तो बाद चंडीगढ़ कोठी पा रहे हैं असीं। कोई फायदा नहीं जी, मैं तुम्हें किराया देवा, मेरी मनो त्यार दस मजा पा लो, दुध बड़ी कमाई है जी। मैं तो तेरे बारे सोचता सी रौनक, ये तो तेरी माँ ही गुहा कूड़ा कराने फिर दे। बाकी गल करन तो पहला मैं ते रौनक दो मिनट गल कर लिए। दो साल गल्लां कीतियां हले रह गईयां ने, जे को तेरी मंग मंगा तां मैनूं दस। कार तां जी असीं वैसे भी देणी है गड्डी नूं। किश्तां ते कढाके ना दिओ जी, मेरा ना दाच मोटरसाइकल आया सी किश्तां ते, सौरा पूरा हो गया पर किश्तां पूरी नहीं हुईयां, चक्के लगे कंपनी वाले। ओ नहीं जी सानूं कुछ नहीं चाहीदा गा, मैं बस दो मिनट गल करनी रौनक नाल। उठ ठीक है चल। वीरे तुसीं किधर? ओ जे जे नूं फोन कर लैंदे कल्ला सी करे। नहीं फोन कदा करना, बस आप चल हाँ यार चुप, मैं कभी गल करनी, तुम वे गल करो। लाओ शिवारा, कल रौनक के मामे ते चाचे नू लेके आ जाने, फिर सोचते ओके रिपोर्ट कल आ जाना जी। नहीं कल नहीं, कल तो असं कित जाना है। ओ, मम्मी तू भुल गई, तुम तो सुखना सुखी, जो मेरा रिश्ता हो गया आप मत्था टेकन जावे सारे जने। जाऊंगी जो रिश्ता ना होया मत्था टेकन जाऊंगी। वैसे असी ते को होर वधिया रिश्ता सोचा सी, पर चलो जिथे ते डैडी तुसी केड़ी गल्लां च पै गए, अब चगी सी परसों आ जांगे। परसों नहीं, परसों तां ही जाना है डैडी नूं विखाउण जाना डॉक्टर कोले, डैडी दा हरनी दा ऑपरेशन होया। कदों हो गया होना? तू दस दे फिर किदण आई है आपां नूं की काली है, आपां एक दो दिन सोच के जवाब दे दांगे। सोच के मतलब? ब्याह शादी का मामला है, हुणे थोड़ा भी कुड़ी देखी ते हाँ कर दांगे, कोई ना कोई सलाह मशवरा करांगे ना पुज्जा के घर जाके। दिस इज टू मच, जग्गी तो मेरे पेरेंट्स को फॉर ग्रांटेड ले रहे हैं। मैं ते थोड़ा टाइम ले रहा सी।
What the hell? दो साल हो गए, होर कितना टाइम चाहिए था? मैंने हुणे जवाब दे। हुण ते वे साडा जवाब ही है। यार मैं तक्के नाल थोड़ी ब्याह कर सकदे सी। तक्का? मैं कड़े तेरे गल च गुठा दिता है। तू मेरे पिछे पिया सी। मैं तेरे पिछे कदों पिया सी? तू मैनूं कहा सी वी मेरे घर रिश्ता घला ते मेरे डैडी नूं बिठा। हां? इसे लई तैनूं कहा सी बेटा, इन्हां पेंडूआं तों दूर रह। क्या? पेंडू तेरी कुड़ी नूं वड के डंग मारदे आ? इहो मेरे मुंडे ने हूटे वाटे लैंदी रही आ गड्डी च। सुरिंदर! इन्हां सब नूं जाण लई कह दे। जे मैं बंदूक चुक लेना तो कोई जान चुका नहीं रहना। अहीं वी खाली डब्बे नहीं लेके आए। खावे मुंडिया किथे? डब्बे कुछ नहीं लेके आए आपां। आपां इत्थे खलोणा नहीं गा। चलो आपां चलिए। हां तो आज तो बाद ना मेरे राज मेरा खड़ी। नहीं खड़ता। चलो आपां चलिए। हां हां थोड़ा मुंडा बैठ के मगर बैठेंगे। चलो तू बाहर आ जा। जा दफा हो। चलो यार चलो। मैं कट्टे भी नहीं कट के जाने मैं। चलो यार जा जा बड्डा तू टॉम क्रूज। सासरीकाल जी। चुप बैठ मार कुत्ता बाड़ा। बदतमीज। ਇਹਨੂੰ ਤਾਂ ਮੈਂ ਦੱਸੂੰਗੀ। ਬਈ ਯਾਰ ਤੁਸੀਂ ਫੋਟੋਆਂ ਖਿੱਚਣੀਆਂ ਸੀ ਮੇਰੇ ਵਿਆਹ ਵਾਲੇ ਦਿਨ ਖਿੱਚ ਲੈਂਦੇ। ਮੇਰੀ ਜੰਜ ਵੀ ਇੱਥੇ ਆਉਣੀ ਸੀ ਯਾਰ। ਐਵੇਂ ਹੀ ਪੈਲਸ 'ਚ ਜਾਊਗੀ ਮੇਰੇ ਪੁੱਤ ਦੀ ਜੰਜ। ਕੁੜੀ ਭਾਵੇਂ ਕੋਈ ਹੋਰ ਨਾ ਵੇਖਣੀ ਪਵੇ। ਹੁਣ ਤਾਂ ਕੋਈ ਹੋਰ ਹੀ ਵੇਖਣੀ ਪੈਣੀ ਬੇਬੇ। ਰੌਣਕ ਦਾ ਫੋਨ ਆ ਯਾਰ, ਪਲੀਜ਼ ਵੀਰ ਇੱਕ ਵਾਰੀ ਗੱਲ ਕਰਾ ਦੇ ਯਾਰ। ਬਾਈ ਮੈਨੂੰ ਮਨਾਉਣਾ ਪੈਣਾ ਯਾਰ ਉਹਨੂੰ, ਨਹੀਂ ਉਹਨੇ ਗੁੱਸੇ 'ਚ ਕਿਸੇ ਹੋਰ ਰਿਸ਼ਤੇ ਨੂੰ ਹਾਂ ਕਰ ਦੇਣੀ ਹੈ ਯਾਰ। ਚੁੱਪ ਚਾਪ ਗੱਡੀ ਚਲਾ। ਕਰਾ ਦੇ ਯਾਰ ਬਾਈ ਗੱਲ ਯਾਰ। ਸ਼ੁਕਰ ਹੈ ਬਿਮਾਰੀ ਆਪੇ ਗਲੋਂ ਲੈ ਗਈ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹ ਕੁਝ ਹੋਣਾ। ਮੈਨੂੰ ਤਾਂ ਕੋਈ ਸਮਝ ਨਹੀਂ ਆਈ, ਵੇਖਣ ਨੂੰ ਤਾਂ ਜੱਗੀ ਬੜਾ ਸਾਊ ਲੱਗਦਾ ਸੀ। ਚਲੋ ਜਿੱਥੇ ਸੰਜੋਗ ਹੋਣਗੇ ਹੋ ਜੂ ਆਪੇ। ਆਪੇ ਨਹੀਂ, ਹੁਣ ਮੈਂ ਆਪ ਕਰਵਾਊ ਕਿਸੇ ਵਧੀਆ ਸਟੈਂਡਰਡ ਵਾਲੇ ਘਰ 'ਚ। ਇਹ ਦੇਸੀ ਜਿਹਾ ਪਿੰਡੂ ਤਾਂ ਸਾਡੇ ਆਪਣੇ ਘਰ ਆ ਕੇ ਨਹੀਂ ਸੀ ਮਾਣ। ਆਪਣੇ ਘਰ ਜਾ ਕੇ ਇਹਨਾਂ ਨੇ ਪਤਾ ਨਹੀਂ ਕੀ ਕਰਨਾ ਸੀ ਰੌਣਕ ਨਾਲ। ਜੰਗਲੀ ਕਿਸੇ ਥਾਂ ਦੇ। ਤੂੰ ਕਿੱਥੇ ਚੱਲੀ ਬੇਟਾ ਹੁਣ? ਇਹਨਾਂ ਜੰਗਲੀਆਂ ਨੂੰ ਬੰਦਾ ਬਣਾਉਣ। ਰੌਣਕ ਪੁੱਤਰ ਰੌਣਕ। ਮੰਮੀ ਪਤਾ ਨਹੀਂ ਕਿਵੇਂ ਹੋਣਗੀ। ਹੌਸਲਾ ਰੱਖ। ਸ਼ੁਕਰ ਹੈ ਹੈਗੇ ਨੇ। ਕਾਂਤੇ ਲਾ ਕੇ ਚਾਰਜ ਹੋ ਜਾਏਗਾ। ਉਹ ਚਾਰਜ ਕਰ ਇਹਨੂੰ। ਉਧਰੋਂ ਬੰਦ ਆ ਰਿਹਾ ਫੋਨ। ਉਹ ਤਾਂ ਫਿਰ ਸਵੇਰ ਦਾ ਹੀ ਏ, ਹੁਣ ਕੀ ਕਰੀਏ? ਵੇਟ ਹੀ ਕਰਨਾ, ਹੋਰ ਕੀ ਕਰਨਾ। ਮਰਨ ਆ ਗਈ ਏ। ਤੂੰ ਇੱਥੇ ਕੀ ਲੈਣ ਆਈ ਆ? ਤੇਰਾ ਸਿਆਪਾ ਕਰਨ ਆਈ ਆ। ਪਹਿਲਾਂ ਤੇ ਰਾਤ ਖੜ ਖੜ ਮੇਰਾ ਟਾਈਮ ਚੱਕਦਾ ਸੀ, ਹੁਣ ਫੋਨ ਵੀ ਨਹੀਂ ਚੱਕਦਾ। ਮੈਂ ਆਪ ਚੱਕਿਆ, ਮੇਰਾ ਦਿਮਾਗ ਚੱਕਿਆ। ਤੂੰ ਪਲੀਜ਼ ਆ ਯਾਰ ਇੱਥੋਂ। ਕਿਉਂ ਜਾਵਾਂ ਕਮੀਨਿਆ? ਦੋ ਸਾਲ ਘੁਮਾ ਕੇ ਹੁਣ ਜਦੋਂ ਵਿਆਹ ਦਾ ਵੇਲਾ ਆਇਆ ਤਾਂ ਜਾ ਇੱਥੋਂ। ਨਹੀਂ ਜਾਂਦੀ। ਪਿੰਡ ਵਾਲੀ ਗੱਲ ਤੇ ਕੱਢ ਲਿਆ ਨਾ ਅਸਲਾ। ਮੈਂ ਵੀ ਨਾ ਐਫਓਐਸ ਆਫੀਸਰ ਦੀ ਕੁੜੀ ਆ, ਆ ਗਨ ਗੁਨ ਤੋਂ ਨਹੀਂ ਡਰਦੀ। ਆ ਤੇਰੀ ਮਾਸੀ ਦੇ ਮੁੰਡੇ ਨੇ ਨਾ ਤਾਂ ਕਰਕੇ ਚੁੱਪ ਖੜੀਆਂ, ਨਹੀਂ ਤਾਂ ਤੁਹਾਨੂੰ ਸਾਰੇ ਭਾਈ ਇਹਨੂੰ ਕਿਸੇ ਗੱਲ ਦਾ ਨਹੀਂ ਪਤਾ ਯਾਰ, ਵੀਰ ਬਣ ਕੇ ਛੱਡ ਦੋ ਇਹਨੂੰ। ਤੂੰ ਚੁੱਪ ਚਾਪ ਗੱਡੀ ਚਲਾ। ਬਾਈ
प्लीज़ यार वीर बन के खोल दे। भाई भाई सच्ची यकीन करो मेरा हुण दी यार वीर बन के खोल दो, मैं समझाउणा इहनू नाले यार अगे कोई वेख लूगा। कह दे यार भाई कहीं खोल दे। कुत्ता कमीना तेरे की भाई बंद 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 भाई बंद बंद तेरे की लोड़ती मगर आउण दी फस गई ना हुण। वेख ये बंदे उस पारों आए आ, इन्होंने मेरा सारा परिवार फड़िया, तेनू प्लीज़ कोऑपरेट करना पैना, तेनू तां छड्डणगे। करेंगे ना कोऑपरेट, करेंगे ना मेरे? खोल दे यार, करूँगी कोऑपरेट, खोल दो खोल दो खोल दो मेरे प्लीज़। थैंक यू मेरे, हाथ भी खोल दे यार वीर बन के यार, प्लीज़ यार खोल दे। चक चक, हेलो कितने मिलना? केड़ा केड़ा? जनता पेट्रोल, ठीक है केड़ी रोड पे है? केड़ा टांग रोड। हाँ हाँ बस पहुंच गए, तू बस अपना पहुंच जा। कुड़ी भाग गई, एक कुड़ी मिल गई जल्दी दी, गोली चला देनी है। मेरी जान नहीं, मेरे तो अपना खेड़ा छुड़ा रहा है, इन्नी भी डम नहीं है मैं, नाले तेरे रिश्तेदार भी चुकाऊंगी। भाई यार ओदा की कसूर है, ओदे को मरिए ना। जान तेरी ना तन्नू, पुलिस को फोन नहीं करूंगी मैं, प्लीज। पांच मिनट पहला बोल पेंदी, हटदा अजे भी बंद जा रहा है। किन्नी बार कहा है कुड़ी ने कि कंटीन चो पावर बैंक लिया दियो, सुनते ही नहीं। तेरे करके ना जिंदगी च पहली बारी किसी ने मेरे ते हाथ चुके, ते मेरे ते अगला ने पैर भी चके आ, लम्मा पा के थले मेरे ठुड्डे मारे उन्होंने, कट मारे आ। जिहड़ा बंदा इन्नी सिंपल गल नहीं समझा सकदा ना, ओनू जीण दा हक ही। सिंपल गल ओए, अगले बंदूकां दीआं बंडां भर के साडे घरे वड़ गए, जिथे मैनूं शुहारा लगना सी मैनूं दस लगे पए आ। फिर तू कोई इशारा नहीं सी कर सकदा? तू बड़ा समझे इशारा, सिर ते चुन्नी आए लड़ जिवें सामने जेट बैठे हुंदे आ। पर हुण की करांगे? हुण तां इन्हां ने करना जो करना, पर साले मेरे करी की जांदे आ। एवें कमाई जांदे इधर उधर। की बनिया? समान दोपहर तो बाद मिलूगा। हुण की करिए फिर? चलदे आ फिर। किवें जग्गी तू इत्थे करदा? कुछ नहीं, थोड़ा बिजी यार, बैठ के बाद च मिलदे यार, जाओ। बिजी नूं तू कड़ा आप गड्डी तेल पाउणा यार। सत श्री अकाल भाबी जी। सत श्री अकाल जी। आवे यार ओ भरावा, इहदा विआह वी नहीं होया, तू तां धक्के मारन लगा यारां नूं। कादे यार यार, थोड़ी जी प्राइवेसी चाहीदी यार भाई, बने जावड़ा यार। जग्गी ए कौन? साले आ मेरे। सत श्री अकाल साले वीरे। ए गुंगे बोले आ नहीं तेरी प्राइवेसी खराब करदे, तू बदल गया वीरे। ਭਾਬੀ ਵੇਖ ਲਓ, ਜਦੋਂ ਲੋੜ ਹੁੰਦੀ ਸੀ ਨਾ ਲੈਲਿਆਂ ਨੂੰ ਨਾਲ ਨਾਲ ਰੱਖਦਾ ਹੀ ਸਾਨੂੰ, ਹੁਣ ਰਿਸ਼ਤਾ ਹੋ ਗਿਆ ਤੇ ਇਹਦਾ ਟਾਈਮ ਹੀ ਆ ਨਹੀਂ। ਹਾਂ ਤਾਂ ਨਹੀਂ ਆ ਫਿਰ ਟਾਈਮ, ਔਰ ਸਾਡਾ ਇੰਨਾ ਮਾੜਾ ਟਾਈਮ ਵੀ ਨਹੀਂ ਆ ਕਿ ਤੇਰਾ ਟਾਈਮ ਮੰਗੇ, ਜਾ ਇੱਥੋਂ। ਭਾਈ ਯਾਰ ਆ ਜਾਓ ਯਾਰ, ਬਹਿ ਜਾਓ ਯਾਰ, ਫਿਲਮ ਵੱਲੋਂ ਲੇਟ ਹੋ ਜਾਵਾਂਗੇ। ਬਿਟਰ ਬਿਟਰ ਝਾਕੀ ਜਾਂਦੇ ਖੜੇ। ਝੁੱਗੀ ਆ ਰਹੀ ਹੈ ਯਾਰ ਆਪਣੀ। ਯਾਰ ਫਿਲਮ ਤਾਂ ਤੜਪਤੀ ਜਵਾਨੀ ਲੱਗੀ ਹੈ,
कट्ठे देखणगे। जमाना काफी बदल रहा भानिया। इन्हू लैन गए सी जगी। डैडी जगी, ओ जगी की करना है इत्थे? जगी तू प्लीज जाके हैंडल कर, प्लीज जा ना। जगी, ओ जगी, दुध है नहीं गया अज कल नु आयो? ओ मैं दुध लैन नहीं आया, गेट खोल। ओ यार तू जो भी कुछ लैन आयो है नहीं गया, जाओ गेट खोल। मैं ढिल्लो बोलदा, ढिल्लो। ओ यार तू भावें मुख्यमंत्री बोलदा आवे नहीं गया, तो तू मैं उतरा दे दे, जा यार। मैं रौनक दा डैडी बोलदा, एयरफोर्स अफसर। अंकल जी सत श्री अकाल जी, आ जाओ चाह तर लिए। गेट खोल, मैं पहले कल जा। अंकल जो गेट नु ना दरअसल थोड़ी जर लगी आ, खोलदे खोलदे टाइम लग जाना। आ वेखो ची ची। मैनू पता है रौनक तुहाडे घर है, गेट खोल। ਤੁਸੀਂ ਸਾਡੇ ਘਰ ਕਾ ਦੀ ਰੌਣਕ ਜੀ, ਅਸੀਂ ਕਿਹੜਾ ਵਿਆਹ ਧਰਿਆ? ਜਿਆਦਾ ਚਤਰ ਨਾ ਬਣ, ਰੌਣਕ ਤੁਹਾਡੇ ਪਿੱਛੇ ਆਈ ਸੀ, ਜੇ ਤੁਹਾਡੇ ਘਰ ਨਹੀਂ ਤਾਂ ਗੇਟ ਕਿਉਂ ਨਹੀਂ ਖੋਲਦਾ? ਅੰਕਲ ਜੀ ਮੈਂ ਨਾ ਹੀ ਫੌਜੀ ਬੰਦੇ ਦੇ ਟਾਈਮ ਦੀ ਬਹੁਤ ਵੈਲਿਊ ਕਰਦਾ ਜੀ, ਤੁਹਾਨੂੰ ਕਾਲੀ ਆ, ਤੁਸੀਂ ਜਾਓ, ਸਾਡਾ ਘਰ ਕਿਹੜਾ ਭੱਜਾ ਚੱਲਿਆ, ਅਸੀਂ ਤਾਂ ਇੱਥੇ ਹੀ ਆ। ਲੱਗਦਾ ਤੂੰ ਏਦਾਂ ਨਹੀਂ ਮੰਨੇਗਾ, ਹੈ ਖੜ ਜਾ। ਮੈਂ ਕਰਦਾ ਪੁਲਿਸ ਨੂੰ ਫੋਨ, ਫਿਰ ਖੋਲੇਗਾ ਤੂੰ, ਵੇਖੀ ਜਾ ਤੂੰ ਬਣਦਾ ਕੀ ਆ। ਤੈਨੂੰ ਬੰਦਾ ਨਾ ਬਣਾਇਆ ਤਾਂ ਮੈਨੂੰ ਢਲੋ ਕਿਹਨੇ ਕਹਿਣਾ? ਮੈਂ ਲਾਉਣਾ ਫੋਨ ਹੁਣੇ। ਓਕੇ ਅੰਕਲ ਜੀ, ਮੈਂ ਨਾ ਨਿੱਕੀ ਟਾਕੀ ਖੋਲਣ ਦੀ ਟਰਾਈ ਕਰਦਾ। ਖੋਲ ਫਿਰ। ਕਿੱਥੇ ਮੇਰੀ ਬੇਟੀ? ਸਤਿ ਸ਼੍ਰੀ ਅਕਾਲ ਡੈਡੀ। ਰੌਣਕ ਇਹ ਕੀ? ਪਾਣੀ ਆ ਲੈ। ਪਰ ਤੂੰ ਇੱਥੇ ਕੀ ਕਰ ਰਹੀ ਹੈ? ਸਹੁਰੇ ਘਰ ਰਹਿਣ ਦੀ ਪ੍ਰੈਕਟਿਸ। ਡੈਡੀ ਮੈਂ ਨਾ ਇੱਥੇ ਬਹੁਤ ਖੁਸ਼ ਹਾਂ, ਤੁਸੀਂ ਬਿਲਕੁਲ ਟੈਨਸ਼ਨ ਨਾ ਲਓ, ਤੁਸੀਂ ਜਾਓ, ਮੈਂ ਆਪੇ ਆ ਜਾਊਂਗੀ। ਓਹੋ, ਪਰ ਘਰੋਂ ਤਾਂ ਤੂੰ ਇਹਨਾਂ ਨੂੰ ਬੰਦਾ ਬਣਾਉਣ ਦਾ ਕਹਿ ਕੇ ਨਿਕਲੀ ਸੀ, ਤੇ ਇੱਥੇ ਆ ਕੇ ਸਹੁਰੇ ਬਣਾ ਲੈ। ਹੁਣੇ ਤਾਂ ਇਹ ਪਿੰਡੂ ਸਾਡੇ ਘਰੇ ਕਿੰਨਾ ਗੰਦ ਪਾ ਕੇ ਆਏ ਨੇ। ਕਿਆ ਗੰਦ ਪਾਉਣ ਨੂੰ ਅਸੀਂ ਤੇਰੇ ਘਰੇ ਬਹਿ ਕੇ ਮੌਫਲੀ ਖਾਂਦੇ ਰਹੇ? ਤੂੰ ਆਪਣੇ ਘਰ ਬੁਲਾਇਆ ਸੀ ਤੇ ਹੁਣ ਸਾਡੇ ਘਰ ਬਿਨਾਂ ਬੁਲਾਇਆ ਆ ਗਿਆ। ਲੈ ਦੇਖ ਲੈ, ਇਹ ਤਮੀਜ਼ ਇਹਨਾਂ ਨੂੰ ਘਰ ਆਇਆ ਨਾ ਪੇਸ਼ ਆਉਣ ਦੀ। ਡੈਡੀ ਆ ਛੋਟੀਆਂ ਮੋਟੀਆਂ ਗੱਲਾਂ ਤਾਂ ਕੁੜਮਚਾਰੀ ਚ ਹੁੰਦੀਆਂ ਰਹਿੰਦੀਆਂ ਨੇ, ਕੋਈ ਗੱਲ ਨੀ ਨਾਲੇ ਆਪਾਂ ਕੁੜੀ ਵਾਲਿਆਂ ਨਾ, ਕੋਈ ਨੀ। ਬੇਟਾ ਉਹ ਤੂੰ ਹਿੱਲ ਗਈ ਹੈ, ਇਹਨਾਂ ਪਿੰਡੂਆਂ ਦੀ ਭਾਸ਼ਾ ਬੋਲ ਰਹੀ ਹੈ। ਕਿਉਂ ਪਿੰਡੂਆਂ ਦੀ ਭਾਸ਼ਾ ਚ ਸਿਆਰੀ ਬਿਆਰੀ ਨੀ ਲੱਗਦੀ? ਯਾਰ ਮੰਮੀ ਤੂੰ ਚੁੱਪ ਕਰੇ, ਤੂੰ ਕਿਵੇਂ ਵਿੱਚ ਬੋਲੀ ਜਾਂਦੀ ਆ? ਡੈਡੀ ਸਾਡੀ ਸੁਲਾਹ ਹੋ ਗਈ ਆ। ਐਵੇਂ ਕਿਵੇਂ ਸੁਲਾਹ ਹੋ ਗਈ ਇੰਨੀ ਜਲਦੀ? ਹੋਰ ਕਿਹੜਾ ਅੰਕਲ ਜੀ, ਸਾਲ ਲੱਗਦਾ ਸੁਲਾਹ ਨੂੰ, ਸਾਡੀ ਮੀਆਂ ਬੀਬੀ ਦੀ ਝੱਟ ਤੇ ਸੁਲਾਹ ਜਾਂਦੀ। ਆ ਵੇਖੋ ਮੀਆਂ ਬੀਬੀ ਸਾਡੀ ਗੱਲ ਕਰ ਰਹੇ। ਓਏ ਤਾਂ ਸਾਨੂੰ ਘਰ ਬੁਲਾਉਣ ਦੀ ਨਹੀਂ ਸੀ ਮੰਨ ਰਿਹਾ ਤੇ ਤੂੰ ਇਹਨੂੰ ਘਰ ਵਾਲਾ ਮੰਨ ਲਿਆ? ਸ਼ਾਬਾਸ਼ ਬੇਟਾ, ਦੇਖ ਜੇ ਇਹਨਾਂ ਨੇ ਤੈਨੂੰ ਡਰਾ ਧਮਕਾਇਆ ਤਾਂ ਪਲੀਜ਼ ਮੈਨੂੰ ਦੱਸ ਦੇ। ਨਹੀਂ ਡਰਾਉਣ ਧਮਕਾਉਣ ਨੂੰ ਸਾਡੀਆਂ ਬਾਹਾਂ ਆਕੜ ਚੱਲੀਆਂ ਤੇਰੀ ਕੁੜੀ ਬਣਾ। ਲੈ ਜਾ ਆਪਣੀ ਕੁੜੀ। ਲੈ ਕੇ ਜਾ ਰਿਹਾ ਕਿਉਂਕਿ ਤੁਹਾਡੇ ਵਰਗੇ ਲੋਕਾਂ ਚ ਨਹੀਂ ਰਹਿ ਸਕਦੀ ਨਾ ਮੈਂ। ਚੱਲ ਬੇਟਾ। ਡੈਡੀ ਓ ਬਦਮਾਸ਼ੀ, ਮੈਨੂੰ ਤਾਂ ਪਹਿਲਾਂ ਲੱਗਦਾ ਸੀ ਕੋਈ ਗੜਬੜ ਹੈ। ਕੱਲੀ ਰੌਣਕ ਨਹੀਂ ਅੰਕਲ ਜੀ, ਸਾਡਾ ਸਾਰਾ ਟੱਬਰੀ ਪਿਸਤੌਲ ਦੇ ਡਰ ਤੋਂ ਨਾਪਛਨਾ ਬੋਲਦਾ ਪਿਆ ਤੁਹਾਡੇ ਘਰ ਜਾ ਕੇ, ਨਾਲੇ ਪਰੋਂ ਆਏ ਨੇ। ਪਰ ਤੂੰ ਤਾਂ ਕਹਿ ਰਿਹਾ ਸੀ ਇਹ ਤੇਰੀ ਮਾਸੀ ਦੇ ਮੁੰਡੇ ਨੇ। ਮੌਤ ਨੂੰ ਮਾਸੀ ਆਖਣ ਨਾਲੋਂ ਹੀ ਇਹਨਾਂ ਦੀ ਮੰਮੀ ਨੂੰ ਮਾਸੀ ਆਖ ਲਿਆ ਜੀ, ਬਚਾਅ ਹੋ ਗਿਆ ਜੀ। ਪਹਿਲੀ ਵਾਰ ਕੁੜਮ ਸਾਹਿਬ ਆਏ ਨੇ, ਤਿਲ ਤਾਂ ਚੋਲੀਏ ਮੰਗਣ ਲੱਗ ਪੀ। ਬਿਠਾਓ ਗਦੇਲਿਆਂ ਤੇ ਸ਼ਹਿਰੀਆਂ ਨੂੰ, ਉੱਚੇ ਲੋਕ। ਅੰਕਲ ਜੀ ਤੁਸੀਂ ਆਪਣਾ ਮੋਬਾਈਲ ਵੀਰ ਜੀ ਨਾਲ ਜਮ੍ਹਾਂ ਕਰਾ ਦਿਓ। ਲੈ ਲੈ ਵੀਰ ਜੀ।
यार फिर तुम जाना कदों है यार ए तो साढ़े घर जेड़ा जी आऊगा तुम चक चक अंदर सीटी जाओगे यार हूँ कौन आ गया यार मरन ओ गजन सिया ओए आ जा फिर खवा कुड़मा दे लड्डू दीदा ही नहीं यार कोई गजन छोटे आ जाया वा मड़ा ऐ ना समझ लो कि सरपंच दा डरदे दा पेशाब निकल गया शुगर आ मैनू तां मुड़ बणाउंदा काका इहनू बासम च बंद कर दो सब खर होगा बेचारा ओ नहीं नहीं मेरा मंजा भला मझा कोल डा दियो मैथों कड़ा भज्जा जाना बह जाओ आराम नाल निकलण वाला ही आ बेटा मर्जी की होया भुख लगी है मम्मी मैनू भुख लगी आ मैं तीन चार फुलके ला दे तां तंदूर चलो कोई लोड़ नहीं बैठे रहो सारे क्या मेरे मुंडे नू भुख लगी है वैसे फुलके है क्या लत्ते ते सब्जी कोपते ना तल दवा तैनू मेरे अड़ते सारे से तड़वल चल गए सा मैं तो चार नाल ही खा लूंगा तू तो खा लेगा चार नाल पर आ शहरी देवता दे नहीं ना लंगनी चार नाल ओ गई रहूगा या तो फिर जे लस्सी दा ग्लास होवे ता लंग भी जानी आई लाइक लस्सी विद अंब दा अचार दोधियां दे घर नहीं लस्सी मिलू ते और कित्थे मिलूगी ए कड्डी गल कहती तुसी चल उठ सिर्फ उल्टियां लगनियां पा दे चार गलासा च पा दिया नहीं पूरे टब्बर दे गलासा च पा दे ਲਿਆ ਬੀ ਨਹੀਂ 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 ਪਹਿਲਾਂ ਮਹਿਮਾਨਾਂ ਨੂੰ ਇਹ ਚੋਰ ਨੇ ਇਹ ਵੀ ਤਾਂ ਮਹਿਮਾਨ ਹੀ ਨੇ ਇਹ ਕਦੇ ਮਹਿਮਾਨ ਹੋਏ ਇਹ ਤੇ ਘਰ ਦੇ ਹੋਏ ਨਾ ਹਾਂ ਆ ਭਾਜੀ ਨੂੰ ਦਿਓ ਹਾਂ ਆ ਲਓ ਵੀਰ ਜੀ ਲਓ ਵੀਰੇ ਪੀਓ ਜੀ ਮਾਈ ਹਲਾ ਲੱਸੀ ਤਾਂ ਘੁੱਟ ਪੀ ਲੈ ਨਹੀਂ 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 ਮੰਮੀ ਤੇਰੀ ਸਿਆਲਾਂ ਛਾਤੀ ਜਾਮ ਹੋ ਜਾਂਦੀ ਆ ਐਵੇਂ ਸਾਡਾ ਹਸਪਤਾਲ 'ਚ ਖਰਚਾ ਕਰਾਏਂਗੀ ਤੂੰ ਰਹਿ ਛੱਡ ਪਰੇ ਆ ਤੂੰ ਹੀ ਪੀਓ ਯਾਰ ਫੜੋ ਜੱਗੀ ਮੈਨੂੰ ਤਾਂ ਕਦੇ ਸੁੱਖ ਨਾਲ ਗਰਮ ਸਰਦ ਨਹੀਂ ਹੋਇਆ ਛਾਤੀ ਕਿੱਥੋਂ ਜਾਮ ਹੋ ਚੱਲੀ ਮੇਰੀ ਹੜਾਵੇ ਇੱਧਰ ਮੰਮੀ ਖੰਗ 'ਚ ਲੱਗੀ ਰੋਟੀ ਮੇਰੇ ਅਰੇ ਤੇ ਜੇ ਜੱਗੀ ਕਹਿ ਰਿਹਾ ਨਹੀਂ ਪੀਣੀ ਲੱਸੀ ਤੇ ਨਾ ਪੀਓ ਫਿਰ ਹਾਂ ਦੇਖ ਲੈ ਹੁਣੇ ਨਾਲ ਲਾ ਕੇ ਲੱਗ ਪਈ ਨਾ ਹੁਕਮ ਚਲਾਉਣ ਕਿਤੇ ਇਹਨੂੰ ਇੰਨਾ ਚੱਜ ਨਹੀਂ ਸੀ ਵੀ ਰੋਟੀ ਚੋਪੜ ਕੇ ਦੇਈਦੀ ਆ ਪਤਾ ਵੀ ਆ ਵੀ ਬਜ਼ੁਰਗਾਂ ਦੇ ਸੰਗ 'ਚ ਫਸ ਜਾਂਦੀ ਆ ਸੁੱਕੀ ਰੋਟੀ ਹਿਚਕੀ ਲੱਗ ਗਈ ਇਹ ਵੀ ਹੁਣ ਮੇਰੀ ਧੀ ਦਾ ਕਸੂਰ ਹੈ ਉਹਨੇ ਕਿਹਾ ਸੀ ਇੱਕ ਰੋਟੀ ਦੀ ਪੂਰੀ ਬੁਰਕੀ ਬਣਾ ਲਓ ਬੰਦਾ ਸਹਿਜ ਨਾ ਵੀ ਖਾ ਲੈਂਦਾ ਤੁਸੀਂ ਮੈਨੂੰ ਕਦੋਂ ਵੇਖ ਲਿਆ ਅੱਧੀ ਰੋਟੀ ਦੀ ਬੁਰਕੀ ਬਣਾ ਕੇ ਖਾਂਦਿਆ ਹੈ ਦੋ ਸਾਰੇ ਮੈਂ ਫੁਲਕੇ ਲੈ ਅੱਧੀ ਰੋਟੀ ਹੈ ਜੇ ਮੇਰੇ ਹੱਥ 'ਚ ਹੈ ਮੈਂ ਜੱਗੀ ਚੰਗਾ ਹੋਇਆ ਪੁੱਤ ਅੱਜ ਜਵਾਕ ਆਪਣੇ ਘਰ ਆ ਗਏ ਇਸੇ ਬਹਾਨੇ ਆ ਪਿਓ ਧੀ ਦੀਆਂ ਆਦਤਾਂ ਨੇੜਿਓਂ ਵੇਖ ਲਈਆਂ ਆਪਾਂ ਮੈਂ ਤਾਂ ਕਹਿੰਦੀ ਸ਼ੁਕਰ ਆ ਅਜੇ ਮੈਂ ਰਿਸ਼ਤੇ ਨੂੰ ਹਾਣੀ ਕੀਤੀ ਤੇ ਮੇਰੇ ਵੱਲੋਂ ਤਾਂ ਪਹਿਲਾਂ ਹੀ ਨਾ ਸੀ ਚੰਗਾ ਕੀਤਾ ਅੰਕਲ ਜੀ ਇਹਨਾਂ ਨੂੰ ਜਵਾਈ ਦੀ ਕਦਰ ਨਹੀਂ ਨੂੰਹ ਦੀ ਕਿੱਥੋਂ ਕਰਨੀ ਸੀ ਆਹ ਦੇਖ ਲਓ ਇੱਕੋ ਇੱਕ ਜਵਾਈ ਆ ਛੱਡ ਗਏ ਇਹਨਾਂ ਕੋਲ ਮਰਨ ਨੂੰ ਜ਼ਿਆਦਾ ਨਾ ਬੋਲ ਮੈਂ ਇੱਕ ਓਵਰ ਰੋ ਕੇ ਕੱਟ ਲੂੰਗੀ ਆ ਵੀਰ ਜੀ ਨੂੰ ਕਹਿ ਕੇ ਗੋਲੀ ਮਰਵਾ ਦੂੰਗੀ ਨਾਲੇ ਜਿੰਨੀ ਕਦਰ ਕਰਨ ਜੋਗਾ ਤੂੰ ਹੈਗਾ ਸੀ ਨਾ ਬਥੇਰੀ ਕੀਤੀ ਹੈ ਮੇਰੇ ਮੰਮੀ ਡੈਡੀ ਨੇ ਕੀ ਆਏ ਤੋਂ ਚਾਹਣਾ ਭੁਜੇ ਰੱਖਤਾ ਹੋ ਗਈ ਕਦਰ ਡੈਡੀ ਜੀ ਖੜੇ ਹੋ ਅੰਕਲ ਜੀ ਤੁਸੀਂ ਦਬਣਾ ਨਹੀਂ ਮੈਂ ਤੁਹਾਡੇ ਨਾਲ ਹਾਂ ਅਰੇ ਆ ਸਭ ਤਾਂ ਚੱਲਦਾ ਰਹੇ ਨਾ ਆ ਤੁਸੀਂ ਵੀਰ ਜੀ ਨੂੰ ਲੱਸੀ ਦਿਓ ਲਓ ਵੀਰੇ ਬਸ ਮੈਂ ਰੋਟੀ ਖਾ ਲਈ ਹੁਣ ਰਹਿਣ ਤੋਂ ਫਿਰ ਕੋਈ ਵੀ ਨਹੀਂ ਪੀਊਗਾ ਹਾਂ ਹਾਂ ਕੋਈ ਵੀ ਨਹੀਂ ਪੀਊਗਾ ਜੱਗੀ ਆ ਜਾ ਯਾਰ ਆਪ ਤੁਸੀਂ ਰੋਟੀ ਖਾ ਲਈ ਸਾਨੂੰ ਰੋਟੀ ਤੇ ਖਾ ਲੈਂਦੋ ਯਾਰ ਉਹ ਚਲੋ ਭਰਾਵਾ ਵਿਆਹ ਤੇ ਇਦੂ ਵਧੀਆ ਖਵਾਵਾਂਗੇ ਚੱਲ ਕੁੜੀ ਨੂੰ ਵੀ ਲੈ ਕੇ ਆ ਮੈਂਟਲ ਕੇਸ ਹਿੱਲੀ ਹੋਈ ਏ ਗੱਲ ਪੈ ਜਾਏਗੀ ਚਲੋ ਤੁਸੀਂ ਓਏ ਸਮਝਿਆ ਕਰ
ਦੋਵਾਂ ਚੋਂ ਇੱਕ ਨੇ ਵੀ ਤਿੜਫੜ ਕੀਤੀ ਤਾਂ ਦੂਜੇ ਨੂੰ ਫੜਾ ਦੇਵਾਂਗੇ। ਹਾਂ, ਗੋਲੀ ਨਾਲ। ਚਾਚੀ ਸਾਡੇ ਘਰ ਕੋਈ ਨੀਗਾ, ਤੂੰ ਨਾ ਗਵਾਂਢੀਆਂ ਦੇ ਕਰ ਲੈ ਜਿਹੜੀਆਂ ਚੁਗਲੀਆਂ ਕਰਨੀਆਂ ਜਾ ਕੇ। ਮੈਂ ਕਿਤੇ ਪੁੱਤ ਚੁਗਲੀਆਂ ਕਰਨੀਆਂ ਆ, ਮੈਂ ਤਾਂ ਤੇਰੇ ਰਿਸ਼ਤੇ ਬਾਰੇ ਪੁੱਛਣ ਆਈ ਆ। ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ। ਅੱਜ ਕੀ ਸੁਣ, ਮੈਂ ਸੁਣਿਆ ਕੁੜੀ ਦਾ ਪਿਓ ਬੜਾ ਅਥਰਾ। ਚਾਚੀ ਸਾਰਾ ਪਿੰਡ ਤੇ ਤੈਥੋਂ ਸੁਣਦਾ, ਤੂੰ ਕਿਤੋਂ ਸੁਣ ਲੈ ਕੁੜੀ ਦੇ ਪਿਓ ਬਾਰੇ? ਭਾਈ ਮੈਨੂੰ ਨੀ ਆਦਤ ਐਵੇਂ ਕਿਸੇ ਦੀ ਗੱਲ ਕਰਨ ਦੀ। ਉਹ ਚਾਚੀ ਰਹਿਣ ਦੇ ਤੂੰ। ਚਾਚੀ ਮੈਨੂੰ ਲੱਗਦਾ ਅਮਰੀਕਾ ਨੂੰ ਲਦੇਣ ਦਾ ਪਤਾ ਵੀ ਤੂੰ ਹੀ ਦੱਸਿਆ ਸੀ। ਮਾਂ ਮਰੀਓ ਜਾ ਇੱਥੋਂ। ਮਸ਼ਕਰੀਆਂ ਕਰਦਾ ਚਾਚੀ ਨੂੰ। ਵੇ ਆ ਕੁੜੀ ਕੌਣ ਹੈ ਹੈਂ, ਦੱਸ ਮੈਨੂੰ। ਹੁਣ ਵਾਲੀ ਨੌਂ ਆ ਤੇਰੀ। ਅੱਛਾ, ਜਿਵੇਂ ਫਿਰਦੀ ਹੈ ਤੇਰੇ ਨਾਲ, ਹੁਣ ਵਾਲੀ ਕਿਉਂ? ਕੋਈ ਕਮੀ ਹੈ? ਹੋਈ ਤਾਂ ਪਈ ਹੈ। ਚੱਲ ਆਪਾਂ ਕੀ ਲੈਣਾ? ਲੱਡੂ ਖਵਾਬ ਦੇ ਰਿਸ਼ਤੇ ਦੇ। ਲੱਡੂ ਖਾਣੇ? ਹਾਂ ਪੱਕਾ ਖਾਣੇ। ਪੱਕਾ। ਲੱਡੂ ਖਾਣੇ? ਹਾਂ ਲੱਡੂ ਖਵਾਇਆ ਵਾ। ਚਲੋ ਚਲੋ। ਮੰਮੀ ਆਪਣਾ ਚਾਚੀ ਨੂੰ ਵੀ ਖਵਾਈ ਲੱਡੂ। ਵਧਾਈਆਂ ਭੈਣ ਜੀ। ਸਵਾ ਵਧਾਈਆਂ। ਕਿਸੇ ਖਾਸ ਬੰਦੇ ਦਾ ਵਿਆਹ ਲੱਗਦਾ। ਆਹੋ ਚੱਲ। ਓ ਹੈਲੋ ਹੈਲੋ, ਨੋ ਪਾਰਕਿੰਗ ਆ, ਦਿਸਦਾ ਨੀ? ਗੱਡੀ ਕੱਢੋ। ਹਾਂਜੀ ਹਾਂਜੀ, ਜੱਗੀ ਗੱਡੀ ਸਹੀ ਥਾਂ ਲਾ ਦੇ। ਇੱਕ ਮਿੰਟ ਨਾ, ਬਾਕੀ ਦੀ ਗੱਡੀਆਂ ਵਾਲੇ ਤੈਨੂੰ ਤਨਖਾਹ ਦਿੰਦੇ ਜਿੰਨਾ ਦੀ ਰਾਖੀ ਕਰਦਾ? ਪਹਿਲਾਂ ਇਹਨਾਂ ਨੂੰ ਕਹਿ ਇਹ ਹਟਾਉਣਗੇ, ਫੇਰ ਹਟਾਵਾਂਗੇ ਅਸੀਂ। ਕਿਉਂ ਕਰ? ਕੀ ਕਿਹਾ ਭੈਣ ਜੀ? ਭਾਜੀ ਭਾਜੀ ਭਾਜੀ, ਕੋਈ ਨਹੀਂ ਕੁਝ ਵੀ ਨਹੀਂ, ਕੁਝ ਵੀ ਨਹੀਂ ਕਿਹਾ, ਕੁਝ ਵੀ ਨਹੀਂ ਕਿਹਾ। ਇਹ ਵਿਚਾਰੀ ਨਾ ਥੋੜੀ ਜਿਹੀ ਘਰੋਂ ਪਰੇਸ਼ਾਨ ਆ। ਘਰੋਂ ਪਰੇਸ਼ਾਨ ਆ, ਬਾਹਰੋਂ ਵੀ ਪਰੇਸ਼ਾਨ ਹੋ ਜੂ। ਜੇ ਮੈਂ ਅੰਦਰ ਕਰਦੀ ਤਾਂ ਤਮੀਜ਼ ਸਿਖਾਓ ਕੁਛ ਘਰ ਦੀਆਂ ਬੁੜੀਆਂ ਨੂੰ, ਸਮਝਾ ਲਓ ਇਹਨਾਂ ਨੂੰ। ਨਾ ਤਮੀਜ਼ ਨੂੰ ਮੈਂ ਕਿਹੜਾ, ਤੈਨੂੰ ਮਾਂ ਭੈਣ ਦੀਆਂ ਗਾਲਾਂ ਕੱਢਦੀਆਂ। ਮੈਨੂੰ ਤਮੀਜ਼ ਸਿਖਾਉਣ ਵਾਲੇ ਨਾ ਤੁਰ ਗਏ ਦੁਨੀਆ ਤੋਂ, ਤੂੰ ਹਵਾ ਹੋ। ਖੜ ਜਾ, ਪੁਲਿਸ ਮੁਲਾਜ਼ਮ ਨੇ ਬਦਤਮੀਜ਼ੀ। ਹੁਣ ਨਾ ਘੱਟੋ ਘੱਟ ਡੇਢ ਮਹੀਨਾ ਅੰਦਰ ਕਰਾਓ ਭੈਣ ਜੀ ਨੂੰ ਦੇਖਿਓ। ਅੱਛਾ, ਬਸ ਡੇਢ ਮਹੀਨਾ? ਉਹ ਇਹੋ ਜੀ ਕੁੜੀ ਤਿੰਨ ਚਾਰ ਸਾਲ ਵਾਸਤੇ ਅੰਦਰ ਰਹਿਣੀ ਚਾਹੀਦੀ ਆ। ਜੇ ਤੁਸੀਂ ਇਜਾਜ਼ਤ ਦਿਓ ਤਾਂ ਇੱਥੇ ਤਿੰਨ ਚਾਰ ਚਪੇੜਾ ਮਾਰਾਂ ਮਾਰਾਂ। ਕੋਈ ਲੋੜ ਨਹੀਂ, ਹੁਣ ਦੇਖਦਾ ਮੈਂ ਕਰਦਾ ਕੀ। ਭਾਜੀ ਭਾਜੀ ਭਾਜੀ, ਗੱਲ ਤਾਂ ਸੁਣੋ। ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਗੱਲ ਤਾਂ ਸੁਣੋ। ਭਾਜੀ ਨਾਦਾਨ ਬੱਚੀ ਏ, ਹਿੱਲੀ ਹੋਈ ਏ, ਤੁਸੀਂ ਪੈਸੇ ਲਓ ਤੇ ਗੱਲ ਨਿਬੇੜੋ। ਹੈਲੋ, ਸੌ ਡੇਢ ਸੌ ਦਿੰਦਾ ਨਾ ਤੇ ਮੈਂ ਮੰਨਣਾ ਨੀ ਸੀ। ਇਲਾਜ ਕਰਾਓ ਭੈਣ ਜੀ ਦਾ। ਹਾਂ ਕਰਾਉਣੇ ਕਰਾਉਣੇ ਲੱਗ ਗਈ ਸਮਝ। ਹਾਂਜੀ ਗੱਡੀ ਸਾਈਡ ਤੇ ਕਰੋ, ਕਰੋ ਸ਼ਾਬਾਸ਼। ਹਾਂਜੀ ਹਾਂਜੀ ਕਰਦੇ। ਬਿਲਾਲ ਰਿਸਕ ਨਹੀਂ ਲੈ ਸਕਦੇ, ਇਹਨੂੰ ਟਿਕਾਣੇ ਲਾ ਪਹਿਲਾਂ। ਵੀਰੇ ਕਿਹੜੇ ਚੱਕਰਾਂ 'ਚ ਪੈ ਗਏ ਯਾਰ ਤੁਸੀਂ? ਤੁਸੀਂ ਇਹਦੀ ਟੈਨਸ਼ਨ ਕਿਉਂ ਲਈ ਜਾਂਦੇ ਯਾਰ? ਮੈਂ ਤੁਹਾਡੇ ਨਾਲ ਆ, ਉਹ ਇਹਦਾ ਕੀ ਜਾਣਾ ਯਾਰ? ਇਹ ਤਾਂ ਇੰਨੀ ਸੈਲਫਿਸ਼ ਹੈ, ਇਹਨੂੰ ਆਪਦੇ ਪਿਓ ਦੀ ਫਿਕਰ ਨਹੀਂ ਜਿਹੜਾ ਤੁਹਾਡੇ ਕਬਜ਼ੇ 'ਚ ਆ। ਉੱਤੋਂ ਇਹਦੇ ਚੱਕਰ 'ਚ ਤੁਸੀਂ ਮੇਰੇ ਠੁੱਡੇ ਮਾਰੋ, ਤੁਹਾਡਾ ਮੂੰਹ ਹੈ ਠੁੱਡ। ਸੋਰੀ, ਕਰੀਏ ਯਾਰ ਜਿਹੜਾ ਕੰਮ ਕਰਨਾ ਹੈ ਮੇਰੇ ਵੀਰ। ਭਾਜੀ he was being so rude to you. ਰੂਡ ਅਸੀਂ ਹੋਵਾਂਗੇ ਹੁਣ ਯਾਰ? ਤੁਸੀਂ ਇਹਨੂੰ ਲੈ ਕੇ ਕਾਹਦੇ ਨੂੰ ਆਉਣਾ? ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਯਾਰ, ਮੈਨੂੰ ਆਪਣੇ ਚਵਲ ਤੇ ਹੈਰਾਨੀ ਆਈ ਜਾਂਦੀ ਆ, ਮੈਂ ਦੋ ਸਾਲ ਕੱਢ ਕਿਵੇਂ ਗਿਆ ਇਹਦੇ ਨਾਲ ਯਾਰ? ਵੀਰੇ ਮੈਂ ਤੁਹਾਡੇ ਨਾਲ ਆ ਯਾਰ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਕੰਮ ਕਰੀਏ ਜਿਹੜਾ ਕਰਨਾ ਹੈ। ਲਾ ਤੂੰ ਪਹਿਲਾਂ ਸਹੀ ਥਾਂ ਤੇ ਪਾਰਕ ਕਰ। ਓਕੇ। ਕਾਕਾ ਹਜੇ ਪੈਸੇ ਨਹੀਂ ਆਏ, ਪੈਸੇ ਆਊ ਤਾਂ ਸਮਾਨ ਵੀ ਮਿਲ ਜੂ। ਕਮਾਲ ਹੈ ਜੀ, ਪੈਸੇ ਨਹੀਂ ਸੀ ਭੇਜਣੇ ਸਾਨੂੰ, ਕਦੇ ਲਈ ਭੇਜਿਆ ਉਹਨਾਂ ਨੇ? ਸਰ ਮੈਂ ਕਰਦਾ ਜੀ ਗੱਲ। ਕਰ ਲਓ ਕਰ ਲਓ, ਸਾਡੇ ਕੋਲ ਤਾਂ ਟਾਈਮ ਹੀ ਟਾਈਮ ਹੈ, ਤੁਹਾਡੇ ਕੋਲ ਨਹੀਂ ਹੈ। ਪ੍ਰਧਾਨ ਮਿੰਟ ਚਾਹ ਥੋੜੇ ਤੇਜ਼ ਰੱਖ। ਕਿਉਂ ਅੱਗੇ ਜ਼ਬਾਨ ਘੱਟ ਕੌੜੀ ਹੈ? ਕੀ ਕਿਹਾ ਤੂੰ ਮੈਨੂੰ? ਸੈਲਫਿਸ਼, ਬਦਤਮੀਜ਼। ਹਾਂ ਯਾਰ ਮੈਂ ਸੱਚੀ ਥੋੜਾ ਕਿਹਾ, ਉਹ ਤੈਨੂੰ ਮਾਰਨ ਲੱਗੇ ਸੀ, ਉਹ ਜੋ ਮੌਕੇ ਤੇ ਮੇਰੇ ਦਿਮਾਗ 'ਚ ਆਇਆ ਮੈਂ ਕਹਿਤਾ। ਵੈਸੇ ਵੀ ਨਾ ਮੌਤ ਸਾਹਮਣੇ ਵੇਖ ਕੇ ਮੂੰਹ ਸੱਚ ਹੀ ਨਿਕਲਦਾ। ਇਹ ਗੱਲ ਤੇ ਭੈਣ ਜੀ ਮੈਂ ਵੀ ਸੁਣੀ। ਉਹ ਹੈਲੋ, ਉਹ ਤੂੰ ਚੁੱਪ ਕਰ ਜਾ, ਤੂੰ ਕੀ ਲੈਣਾ ਦੇਣਾ ਯਾਰ? ਅੱਗੇ ਪੁਆੜੇ ਵੀ ਤੁਹਾਡੇ ਪਾਏ ਹੋਇਆ। ਉਹ ਪ੍ਰਧਾਨ, ਉਹ ਯਾਰ ਦੋ ਚਾਰ ਗੁਲਗੱਪੇ ਇੱਧਰ ਵੀ ਦੇ ਯਾਰ, ਕੜੀ ਮੂੰਹ ਬੰਦ ਹੋਵੇਦਾ। ਮੈਂ ਨਾ ਤੇਰਾ ਮੂੰਹ ਤੋੜ ਦੇਣਾ ਆ। ਡੈਡੀ ਨਾ ਠੀਕ ਹੀ ਕਹਿੰਦੇ ਆ,
अनपढ़ बंदा गल भी करे ना तो गूं ही कर दिंदा। ओ मैडम जी, ए अनपढ़ा ने विसाई सारी दुनिया, ता डर के ब्रह्म ज्ञानी बाद च आए ने। की यार मैं तेरे नाल गल करा, तेरा दिमाग ही नहीं हैगा। हां हुंदा ते तेरे वर्गा पाल दी ऐक होर पाल ली जाके। हाँ, जाके इत्थे बह जा, गोलगप्पे खा लंदा। मेनू मेनू नहीं लगदा ताडी निभेगी, बह के नबेड़ा कर लो। ओ तू की लेना देना यार, चल आ इधर, इत्थे बह के कर जड़ी बेइज्जती करनी है। कल्या ना बेइज्जती कीता मेनू चैन नहीं आउणा। आहो तैन ते मेरे ढिड च सरी आर पार करके चैन आउणा। यार जे तू ना पुठा पंगा पाउंदी, मैं ना गलत बोलदा। पुठा पंगा? एक तां मैं हैल्प कर रही सी। मैडम जी, हैल्प जान बचाउण च करी दी आ, तुसीं गवाउण च कर रहे सी। How ungrateful! Hi Ronak, hi Jaggi, तुसी भी आए हो ब्याह ते? नहीं, असी ना डीजे वाले ना पैसे चकाण आए हैं। कार्ड आया सी सानू, ऑफ कोर्स सानू आना पिया। हाँ मैंने तो दस्या नहीं, तू भी आना ब्याह ते आज? हाँ जे दस दिन ते तू कड़ा मेरे लिए ते रेड कारपेट बिछा देना ही। जा इत्थों। चल चंगा, बॉयफ्रेंड अगे ना ज्यादा हवा जी ना कर, जानी है। जा जा। देखिया एवे बचाई जाती है जान। इन्नी बेइज्जती करके? तू घट बेइज्जती की है मेरी। पर तेन कड़ा फील हुई है? चाक के मुंह गड्डी च बह गई है तू, और जे तू ना आउंदी इन च तो मैं कल्ले कल्ले नूं वेख लैंदा। जा जा, एटलीस्ट आके मैनूं ए तां पता लग गया ना कि तेरे दिल च की है। मेरे दिल दा तो पता नहीं, पर मैनूं तेरे दिमाग दा जरूर पता लग गया। जमा खा लिया उक्का पट्टी तूड़ी भरी निरी। तू चुल्ले च पै। ओ भरावा, जनानी नूं मंद बुद्धि कह तां बैठा है, विआह तों बाद तैनूं सारी जिंदगी इसे गल की सजा भुगतनी पैनी है। हेलो आंटी जी, ओ रौनक मेनू व्याह ते मिली है। बहुत उखड़िया उखड़िया गल्ला कर रही है। रौनक व्याह करा रही है? नहीं नहीं आंटी जी, व्याह नहीं करा रही, व्याह ते आई हुई है जग्गी नाल, डायमंड मैरिज पैलेस। अच्छा अच्छा अच्छा, ठीक है। चुगली लाउण भी ना लोकी काले रहंदे ने। जे रौनक व्याह ते गई है तो ढिल्लो साहब कित्थे चले गए?
ਯਾਰ। ਲੋ ਹੋ ਗਿਆ ਹੁਣ ਤੁਹਾਡਾ ਕੰਮ, ਪੇਮੈਂਟ ਆ ਗਈ ਤੁਹਾਡੀ। ਆ ਗਈ ਸਰ, ਫਿਰ ਦੇ ਦਿਓ ਸਮਾਨ ਸਰ। ਆਰਡੀਐਕਸ ਤੁਹਾਡਾ ਪਹੁੰਚ ਚੁੱਕਿਆ ਸਹੀ ਟਿਕਾਣੇ ਤੇ ਏਅਰਫੋਰਸ ਸਟੇਸ਼ਨ 'ਚ। ਹੁਣ ਕਰ ਲਓ ਜਿਹੜੇ ਧਮਾਕੇ ਕਰਨ ਆਏ ਹੋ। ਗੱਡੀ ਨੰਬਰ PB 35 CD 63। ਇੱਥੇ ਗਾਣਾ ਚੱਲੂ ਮੇਰਾ। ਸਰ ਗੱਡੀ ਕਿਹੜੇ ਅਫਸਰ ਦੇ ਘਰ 'ਚ ਹੈ? ਸਰ ਗੱਡੀ ਕਿਹੜੇ ਅਫਸਰ ਦੇ ਘਰ 'ਚ ਹੈ? ਸਰ ਫੇਰ ਜਾ ਦੱਸਦਾ। ਮੂਸੇ ਵਾਲਾ ਚੱਲੂ, ਮੂਸੇ ਵਾਲਾ ਡੀਜੇ ਵਾਲਿਆ ਮੇਰਾ ਗਾਣਾ ਵਾ, ਇਹ ਤਾਂ ਫੇਰ ਤੇਰੇ ਬੱਚੂ। ਕੰਮ ਕੀ ਕਰਦੇ ਹੋ? ਬੰਬ ਬਣਾਉਣੇ ਆ। ਛੋਟੇ ਭਲਾ ਤੁਹਾਡੀ ਪੱਕੀ ਨੌਕਰੀ ਆ? ਕਿਉਂਕਾ ਪੁੱਕਾ ਠੇਕਾ ਮਾਰਦੇ ਹੋ ਬਈ? ਆ ਦੱਸ ਦਿਓ ਵੀਰ ਜੀ, ਚਾਚੇ ਨੇ ਹਿੱਸਾ ਪਾਉਣਾ ਤੁਹਾਡੇ ਨਾਲ, ਕਿਉਂ ਬਾਈ? ਮੇਰਾ ਖਿਆਲ ਹੈ ਪਰ ਪੀਸ ਪੈਸੇ ਲੈਂਦੇ ਹੋਣੇ ਆ, ਹੈ ਨਾ? ਤੁਸੀਂ ਬਣਵਾਉਣੇ ਆ ਬੰਬ? ਹਾਂਜੀ, ਜਾਣ ਲੱਗੇ ਮੈਨੂੰ ਇੱਕ ਜ਼ਰੂਰ ਬਣਾ ਕੇ ਦਿਓ, ਗੋਲ ਗੱਪੇ ਦੇ ਸਾਈਜ਼ ਦਾ, ਆਪਣੀ ਘਰਵਾਲੀ ਦੇ ਮੂੰਹ 'ਚ ਰੱਖਣਾ। ਓਏ ਪਾਪਾ ਪਿੱਛੇ ਲਾ ਦੇ ਗੱਡੀ ਚੱਲ। ਜੇ ਜਕੀਨਾ ਵਿਆਹ ਭੁਗਤਾਉਂਦੀ ਫਿਰਦੀ ਹੈ, ਫਿਰ ਢਿੱਲੋ ਸਾਹਿਬ ਕਿਹਦੀ ਪਾਰਟੀ ਚ ਤੁਰ ਕੇ? ਹੁਣ ਫੇਰ ਕਿੱਥੇ? ਮਾਲ ਬਾਰੇ ਕੁਝ ਦੱਸਿਆ ਉਹਨੇ ਗੱਡੀ 'ਚ? PB 35 CD 63। ਜਾ ਕੇ ਪਰਚੀ ਪੁਰਚੀ ਕਟਾਉਂਦੇ ਆ ਜੀ, ਬੰਦੇ ਦੀ ਜਾਨ ਦਾ ਮਾਮਲਾ ਹੈ। ਟਰੰਕ ਤੁਹਾਡੀ ਗੱਡੀ 'ਚ ਇਹਨਾਂ ਦਾ ਮਾਲ ਹੈ। ਹਾਂ, ਮੇਰੇ ਡੈਡੀ ਇਹਨਾਂ ਨਾਲ ਰਲੇ ਹੋਏ ਯਾਰ। ਪੂਰੀ ਗੱਲ ਤਾਂ ਸੁਣ ਲਿਆ ਕਰ, ਐਵੇਂ ਕਸੂਰ ਚੁੱਕ ਲੈਣੀ
डैडी ने मैं घरे लिया वास्ते उदर गड्डी खराब की थी थोड़ी गड्डी समान उस मकैनिक ने रखे। वाह हुण आ सब भी तेरी वजह ना होया। हौली बोल। हाँ की है ना तुहानू दोवां नू थोड़ी बहुत शर्म है कि नहीं? कुड़ी मुंडे ने कोई प्राइवेट गल भी करनी है तेरे करके ना मेरे मम्मी डैडी इस बॉडी च पाया। सिर्फ डैडी मम्मी ने हुण फसना च शीशे च पिछे वेख। ਪਾਜੀ ਇਹ ਸ਼ਾਰਟਕਟ ਹੈ ਜੀ ਆਪਾਂ ਐਂਬੂਲੈਂਸ ਤੋਂ ਪਹਿਲਾਂ ਪਹੁੰਚਾਂਗੇ। ਬੜੀ ਤੇਜ਼ ਚਲਾਉਂਦਾ ਜੱਗੀ ਗੱਡੀ ਚਾਨ ਚੱਕ ਕੇ ਮੋੜਤਾ ਭਾਵੇਂ ਕੋਈ ਪਿੱਛੋਂ ਆ ਕੇ ਠੋਕ ਦੇ। ਤਾਰਿਕ ਭਾਈ ਸਮਾਨ ਤਾਂ ਆਪਣਾ ਸੜਕਾਂ ਤੇ ਤੁਰਿਆ ਫਿਰਦਾ ਹੈ ਮਾਲ ਵਾਲੀ ਗੱਡੀ। ਰਾਈਟ ਮੋੜ ਚੱਕ ਦੇ ਨੋਕੇ ਰਾਈਟ ਮੋੜ। ਪਾਜੀ ਸੱਜੇ ਬੰਨੇ ਸ਼ਮਸ਼ਾਨ ਘਾਟ ਆ ਜੀ ਹਸਪੀਟਲ ਇੱਧਰ ਆ ਤੁਸੀਂ ਬੰਦਰ ਜਾਣ ਬਚਾਉਣੀ ਕਿ ਨਹੀਂ ਯਾਰ? ओ भरावा तू गड्डी कार दे पिछे ला ले जे कार गई तो समला तेरी जान भी गई। हुण गड्डी क्यों रोकी है? आज के चौंक है यार तुही दसो किधर जावा मैं। खब्बे भी जा सकते हैं वैसे राइट भी जा सकते हैं सीधे भी जा सकते हैं पिछे की रह गए ਕਿੱਥੇ ਕਿੱਥੇ ਖੱਜਲ ਹੋਵਾਂਗੇ ਯਾਰ। ਤੁਸੀਂ ਐਂ ਕਰੋ ਤੁਸੀਂ ਮੇਰੇ ਦੁੱਧ ਵਾਲੀ ਗੱਡੀ ਰੱਖ ਲਓ। ਕੰਨ ਖੋਲ ਕੇ ਗੱਲ ਸੁਣ ਲਓ ਉਸ ਗੱਡੀ 'ਚ ਸਾਡਾ ਸਮਾਨ ਹੈ ਚਾਹੇ ਪਤਾਲ 'ਚੋਂ ਲੱਭਣਾ ਪੈਣਾ ਤੈਨੂੰ। ਲਿਆ ਮੰਮੀ ਦਵਾਈ ਪਾ ਦੋ। ਹਾਏ ਇੱਧਰ ਪਾ। खोलो एक मिनट। हाय रब्बा। बस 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 ठीक है मम्मी। एक बार मेरी अखा खोल लें दे। इस ढिलो दियां तो मैं हमेशा लिए बंद कर देनी। सॉरी भैन जी तुसी कड़ा दस के मारिया। मेरी जनानी को मैनू छित्र पवा के आप हुण सॉरी मंगदा। तुसी मारिया इन्नी जोर दी मेरे तो अखा के नेरा छा गया ते मिर्चां तुहाडे पै गईयां। देखो कले कले आपां इहनां दा कुछ नहीं विगाड़ सकते। लो जी बेबे कहंदी सी बापू तेरा गजन के लड्डू खान गया ए आप किते धक्के खान गए वे। चाची हां सरपंच नहीं वेख्या साडा किते? ਵੋਟਾਂ ਵੇਲੇ ਵੇਖਿਆ ਸੀ ਉਹਦੇ ਮਗਰੋਂ ਨਹੀਂ ਵੇਖਿਆ। ਉਹ ਨਹੀਂ ਚਾਚੀ ਜੱਗੀ ਦੇ ਮੰਗਣੇ ਦੇ ਲੱਡੂ ਖਾਣ ਆਇਆ ਸੀ ਇਹ ਆਪ ਪਤਾ ਨਹੀਂ ਕਿੱਥੇ ਗਏ ਆ। ਪਤਾ ਕਿੱਥੇ ਗਏ ਮੈਨੂੰ ਕਿਹੜਾ ਦੱਸ ਕੇ ਗਏ ਨੇ? ਤੇ ਫਿਰ ਗਵਾਂਢੀ ਹੋਣ ਦਾ ਫਾਇਦਾ ਹੀ ਕੀ ਜੇ ਆਂਢ ਗਵਾਂਢ ਤੇ ਅੱਖੀ ਨਾ ਰੱਖੀ ਤਾਂ। ਇਹ ਕੰਮ ਸਪੀਕਰ ਚਾਚੀ ਦਾ ਉਹਨੂੰ ਪੁੱਛ ਉਹਨੂੰ ਸਾਰੇ ਪਿੰਡ ਦਾ ਪਤਾ ਹੁੰਦਾ। ਉਧਰੋਂ ਹੀ ਆਇਆ ਉਹ ਆਪ ਗਾਇਬ ਹੈ ਦੁਪਹਿਰ ਦੀ। ਓਹੋ ਵੇ ਉਹਦੇ ਕਿਤੇ ਸੀਟੀ ਤਾਂ ਨਹੀਂ ਰਲ ਗਈ ਸਰਪੰਚ ਨਾਲ? ਤੇਰਾ ਬਾਪੂ ਗਿੱਟ ਮੀਡੀਆ ਜੇ ਹੈ ਬੜਾ ਤੇਜ਼। ਉਹ ਨਹੀਂ ਲੋਕ ਵੀ ਗੱਲ ਨੂੰ ਪਤਾ ਨਹੀਂ ਕਿੱਥੋਂ ਦੀ ਕਿੱਥੇ ਲੈ ਜਾਂਦੇ ਆ। ਪਰ ਇੱਕ ਗੱਲ ਮੈਨੂੰ ਸਮਝ ਨਹੀਂ ਆਈ ਯਾਰ ਜੇ ਜੱਗੀ ਫਿਲਮ ਵੇਖਣ ਗਿਆ ਤੇ ਘਰ ਦੇ ਕੀ ਦੇਖਣ ਚੱਲ ਗਏ? ਸ਼ਾਮ ਨੂੰ ਕਦੇ ਅੱਗੇ ਡੇਰੀ ਨੂੰ ਤਾਲਾ ਵੀ ਨਹੀਂ ਲਾਉਂਦੇ। ਜੱਗੀ ਵੀ ਸਾਲਾ ਅਜੀਬ ਜਿਹੀਆਂ ਗੱਲਾਂ ਕਰਦਾ ਸੀ। ਕੋਈ ਤਾਂ ਗੜਬੜ ਹੈ ਭਾਨਿਆ ਤਫਤੀਸ਼ ਤਾਂ ਕਰਨੀ ਪੈਣੀ ਹੈ। ਹੈਲੋ ਹੈਲੋ ਆਇਆ ਹੋਸ਼ ਕਿ ਨਹੀਂ ਉਹਨੂੰ? ਯਾਰ ਹੋਸ਼ ਆਉਣ ਨੂੰ ਉਹਦੇ ਸਿਰ 'ਚ ਬੋਲ ਵੱਜੀ ਆ ਕੇ ਗੋਲੀ ਵੱਜੀ ਆ ਉਹ ਵੀ ਢਿੱਡ 'ਚ ਐਡੀ ਛੇਤੀ ਕਿਵੇਂ ਉੱਠ ਜੂ? ਓਪਰੇਸ਼ਨ ਚੱਲੀ ਜਾਂਦਾ ਜਿਵੇਂ ਹੀ ਹੋਸ਼ ਆਇਆ ਮੈਂ ਆਪੇ ਕਾਲ ਕਰ ਦੂੰ। ਹਾਂ ਜੇ ਉਹ ਕਾਰ ਨਾ ਮਿਲੀ ਨਾ ਤੇਰੇ ਘਰ ਦਾ ਕੋਈ ਜੀ ਨਹੀਂ ਮਿਲਣਾ ਜ਼ਿੰਦਾ। ਯਾਰ ਗੱਲ ਗੱਲ ਤੇ ਧਮਕੀ ਕਦੋਂ ਹੀ ਲੱਗਿਆ ਨਾ ਯਾਰ ਮਿਲ ਜੂਗੀ ਕਾਰ ਕਿਹੜਾ ਉੱਡ ਕੇ ਕੈਨੇਡਾ ਚੱਲ ਜਾਣੀ ਇਸੇ ਸ਼ਹਿਰ 'ਚ ਹੋਊਗੀ। ਅੱਛਾ ਉਹ ਅਸੀਂ ਇਸੇ ਸ਼ਹਿਰ 'ਚ ਨਹੀਂ ਨਾ ਰਹਿਣਾ ਭਰਾਵਾ ਆ ਜੁੜੇ ਹੱਥ ਜਾ ਕੇ ਫੈਮਿਲੀ ਵੀ ਵੇਖਣੀ ਹੈ। ਤਾਰਿਕ ਭਾਈ ਮੇਰਾ ਛੋਟਾ ਮੁੰਡਾ ਮੇਰੇ ਤੋਂ ਬਿਨਾਂ ਸਕੂਲ ਨਹੀਂ ਜਾਂਦਾ।
ਵੀਰੇ ਆਪਾਂ ਘਰੇ ਚੱਲੀਏ ਬੇਬੇ ਨਾਲ ਟੈਨਸ਼ਨ ਲੈ ਜੇ ਵੀਰੇ ਗੱਡੀ ਏਅਰਫੋਰ ਸਟੇਸ਼ਨ 'ਤੇ ਹੋਊਗੀ ਮੈਂ ਇਕੱਲੇ ਇਕੱਲੇ ਘਰੇ ਦੁੱਧ ਪਾਉਂਦਾ ਰਿਹਾ ਯਾਰ ਤੜਕੇ ਪਹਿਲਾਂ ਚੁੱਟ ਕੇ ਨਾ ਮੈਂ ਇਹੀ ਕੰਮ ਕਰੂੰਗਾ ਮੇਰੇ ਡੈਡੀ ਨੂੰ ਨਾ ਪੱਕਾ ਪਤਾ ਹੋਣਾ ਕਿਹਦੀ ਗੱਡੀ ਆ ਉਹ ਲੱਭ ਦੇਣਗੇ ਸੱਚੀ ਸਹੀ ਹੈ ਤਾਰਿਕ ਭਾਈ ਆਪਾਂ ਅਫਸਰ ਨੂੰ ਘੇਰਾ ਪਾਉਂਦੇ ਹਾਂ ਵੈਸੇ ਵੀ ਆਕਾ ਨੇ ਕਿਹਾ ਹੈ ਕਿ ਹਥਿਆਰ ਲੈ ਕੇ ਸੜਕਾਂ 'ਤੇ ਘੁੰਮਣਾ ਸੇਫ ਨਹੀਂ ਹੈ ਲੱਗਦਾ ਤੁਹਾਡੇ ਆਕਾ ਨੂੰ ਪੰਜਾਬ ਪੁਲਿਸ ਦਾ ਹੱਥ ਲੱਗੇ ਬਹੁਤ ਛਿੱਲ ਆਉਂਦੀ ਪ੍ਰਧਾਨ ਓਏ ਕੁਆਸ ਨਾ ਕਰ ਚੱਲ ਮੈਂ ਕਿਹਾ ਸੀ ਨਾ ਭਾਈ ਸਮਝਦਾਰ ਆ ਛੇਤੀ ਮੰਨ ਜਾਂਦੇ ਆ ਆਈ ਨੋ ਲੈਟਸ ਗੋ ਓਏ ਪਾਨਿਆ ਤਾਲਾ ਤੋੜੀ ਜਾਂਦਾ ਤੈਨੂੰ ਜੱਗੀ ਦੀ ਮਾਂ ਦਾ ਪਤਾ ਨਾ ਚੋਰੀ ਦਾ ਕੇਸ ਪਾਉਣ ਲੱਗੇ ਉਹਨੇ ਮਿੰਟ ਇੱਕ ਲਾਉਣਾ ਤਾਂ ਹੀ ਤਾਂ ਤੁਹਾਨੂੰ ਨਾਲ ਲੈ ਕੇ ਆਇਆ ਯਾਰ ਕੇਸ ਪਾਉਣ ਲਈ ਉਹ ਨਹੀਂ ਨੰਬਰਦਾਰ ਆ ਤੂੰ ਨੰਬਰਦਾਰ ਹੈ ਮੈਂ ਆਉਣ ਵਾਲਾ ਸਰਪੰਚ ਬਹੁਤ ਵਾਰ ਬੰਦੇ ਆ ਯਾਰ ਗਵਾਹ ਆਪਾਂ ਪਰ ਤਾਲਾ ਤੋੜ ਕੇ ਆਪਾਂ ਨੂੰ ਮਿਲਣਾ ਕੀ ਹੈ ਉਹ ਕਿਹੜਾ ਅੰਦਰ ਬੈਠੇ ਹੋਣੇ ਕੁਛ ਤਾਂ ਪਤਾ ਲੱਗੂ ਹੁਣ ਤੂੰ ਹੀ ਦੱਸ ਮੇਰੇ ਪਿਓ ਨੂੰ ਇਹਦੀ ਵੋਟੀ ਨੂੰ ਜ਼ਮੀਨ ਖਾ ਗਈ ਬਈ ਮੇਰੀ ਵੋਟੀ ਪਿੱਛੇ ਤਾਂ ਤਾਲਾ ਨਾ ਤੋੜੋ ਮੈਂ ਬੜਾ ਖੁਸ਼ ਹਾਂ ਬਈ ਉਹ ਗੁੰਮ ਗਈ ਬਈ ਮੈਂ ਤਾਂ ਕਹਿਣਾ ਉਹ ਲੱਭੇ ਹੀ ਨਾ ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦਾ ਟੁੱਟ ਗਿਆ ਹੁਣ ਆ ਜਾਓ ਅੰਦਰ ਚਲੋ ਚਲੋ ਨੰਬਰਦਾਰਾ ਤੈਨੂੰ ਇਹ ਨਹੀਂ ਲੱਗਦਾ ਜਿਵੇਂ ਹੁਣੇ ਕੋਈ ਇੱਥੋਂ ਉੱਠ ਕੇ ਗਿਆ ਹੁੰਦਾ ਨਹੀਂ ਓਏ ਆ ਗੱਜਾਂ ਦਾ ਮੁੰਡਾ ਮੋਬਾਈਲ ਵੇਚਣ ਲੱਗ ਗਿਆ ਅੱਛਾ ਜੀ ਉਹ ਥੋਟੀ ਓਏ ਆ ਤਾਂ ਮੇਰੇ ਡੈਡੀ ਦਾ ਮੋਬਾਈਲ ਆ ਤੇਰੀ ਚਾਚੀ ਦਾ ਲੱਗਦਾ ਯਾਰ ਚਾਚੀ ਦਾ ਨਹੀਂ ਆ ਚੈਣਾ ਵਾਲਾ ਅੱਛਾ ਜੇ ਸਾਰੇ ਮੋਬਾਈਲ ਇੱਥੇ ਨੇ ਫਿਰ ਸਾਰੇ ਆਪ ਕਿੱਥੇ ਨੇ ਇਸ ਕਰਕੇ ਆ ਗਏ ਕੀ ਬਕਵਾਸ ਕਰ ਰਿਹਾ ਤੂੰ ਉਹ ਪਿੰਡ ਵਾਲਿਆਂ ਨੂੰ ਸ਼ੱਕ ਹੋ ਗਿਆ ਸੀ ਤਾਂ ਆ ਗਏ ਓਕੇ ਠੀਕ ਹੈ ਕੀ ਹੋ ਗਿਆ ਮੇਰੇ ਡੈਡੀ ਨੇ ਕੋਈ ਕਲੋਲ ਤਾਂ ਨਹੀਂ ਕਰਤੀ ਜੱਗੀ ਗੱਡੀ ਗੁਆਂਢੀ ਘਰੇ ਲੈ ਕੇ ਜਾਣੀ ਆ ਮੈਂ ਨਹੀਂ ਆਉਂਦਾ ਯਾਰ ਉਹਨਾਂ ਦੇ ਜਵਾਕ ਸਾਲੇ ਝਰੀਟਾਂ ਮਾਰ ਦੇਣਗੇ ਗੱਡੀ 'ਤੇ ਜਵਾਕ ਤਾਂ ਮਾਰਨਗੇ ਗੱਡੀ 'ਤੇ ਝਰੀਟਾਂ ਅਸੀਂ ਸਿੱਧੀ ਗੋਲੀ ਮਾਰਾਂਗੇ ਬੋਲ ਮਨਜ਼ੂਰ ਹੈ ਓਕੇ ਠੀਕ ਲੈਣਾ ਕਰ ਰਹੇ ਹੋ ਟੀਮਵਰਕ ਉਹ ਟੀਮਵਰਕ ਸਾਰਿਆਂ ਦਾ ਕੱਲਿਆਂ ਦਾ ਸੋਲੋ ਵਰਕ ਹੁੰਦਾ ਖਰਚਾ ਖੁੰਡੀ ਪੜਾ ਪੜਾ ਹਾਂ ਕਰ ਲੈਂਦੇ ਹਾਂ ਪਰ ਟੀਮ ਦਾ ਸਰਪੰਚ ਮੈਂ ਆਊਂਗਾ ਟੀਮ ਦਾ ਸਰਪੰਚ ਨਹੀਂ ਹੁੰਦਾ ਲੀਡਰ ਹੁੰਦਾ ਹੈ ਮੈਨੂੰ ਲੱਗਦਾ ਤੂੰ ਛੋਲੇ ਦੇ ਕੇ ਪਾਸ ਹੋਇਆ ਟੀਮ ਨੂੰ ਮੈਂ ਲੀਡ ਕਰਾਂਗਾ ਪਰ ਅਸੀਂ ਕੀ ਕਰਨਾ ਹੈ ਸਾਰਿਆਂ ਨੇ ਕਰ ਦੋ ਸਿੱਧੀ ਅੱਖਾਂ ਚ ਪੈ ਰਹੀ ਹੈ ਨੀਂਦ ਵੀ ਨਹੀਂ ਆਉਣੀ
अब थोड़ा है ना जी, बैठा नहीं जाना। तेल चाहिए था? अटैक होवे तां नुक्करां च लग जाओ। इह सानूं ट्रेनिंग दित्ती गई है। सानूं इह ट्रेनिंग क्यों नहीं दित्ती गई? दित्ती तां होणी आ, पर कई बार घबराहट च बंदे नूं चेता नहीं आउंदा। सॉरी भाजी, जे मैं उठ खड़दा ना कल्ले कल्ले नूं फेटदा मारदा। इह की होया? मैं तो पता नहीं लगा, मैं तो 2-4 बार कंधे से बचा इधर उधर। डैडी तुसी ठीक हो? हाँ बेटा। तारिक भाई, इन्हां दे पर निकल रहे ने, इस माई नूं ठिकाने लाओ। हेलो, माई नूं क्यों? ये आइडिया मेरा सी। अंकल जी, क्यों तुसी मास्टरमाइंड बन के मेरी मम्मी तो ऐडमा कराई जांदे हो? इन्हां ने तुहानूं मार देना सारिआं नूं। ते इन्हां दे डर तों मर गए सी। पाजी ने बिलकुल ठीक कीता। ਹੁਣ ਕਿਹਨੂੰ ਫੋਨ ਕਰ ਰਹੇ ਹੋ? ਹੈੱਡਕੁਆਟਰ ਤਾਂ ਗੱਲ ਕਰਨੀ ਪੈਣੀ ਆ ਨਾ। ਕੀ ਹੈੱਡਕੁਆਟਰ? ਫਿਲਹਾਲ ਜ਼ਿਆਦਾ ਚਿਰ ਪਿੰਡ ਵਾਲੇ ਨੂੰ ਹੈਂਡਲ ਨਹੀਂ ਕਰ ਸਕਦੇ। ਅਤੇ ਹੈੱਡਕੁਆਟਰ ਵਾਲੇ ਆ ਕੇ ਪਿੰਡ ਵਾਲੇ ਨੂੰ ਜੱਫੀ ਪਾ ਲੈਣਗੇ ਨਾ। ਤਾਰਿਕ ਬਾਈ, ਆਪਾਂ ਨੂੰ ਹੀ ਕਰਨਾ ਪੈਣਾ ਯਾਰ। ਇੱਕ ਤਾਂ ਫੋਨ ਨਹੀਂ ਚੱਕਦੇ, ਕਦੋਂ ਤੱਕ ਕਰਾਂਗੇ ਹੈਂਡਲ? ਜਦੋਂ ਤੱਕ ਸਮਾਨ ਵਾਲੀ ਗੱਡੀ ਨਹੀਂ ਮਿਲਦੀ। ਗੱਜਣਾ ਮੂੰਗਫਲੀਆਂ ਕੱਚੀਆਂ। ਓਏ ਆਹੋ, ਅੱਬਾ ਜੀ ਦੇ ਮਰੇ 'ਤੇ ਵੰਡਣੀਆਂ ਤਾਂ ਸੀਗੀ, ਉਹ ਤਾਂ ਪੀਟਰ ਰੇੜੇ ਵਾਲਾ ਆਇਆ, ਮੈਂ ਲੈ ਕੇ ਰੱਖ ਲਿਆ, ਸਸਤੀਆਂ ਮਿਲਦੀਆਂ ਸੀ। ਡੈਡੀ, ਅੱਜ ਮੰਮੀ ਨੇ ਫਸ ਜਾਣਾ ਸੀ। ਉਹ ਕਿਵੇਂ? ਇਹਨਾਂ ਦਾ ਸਮਾਨ ਮੰਮੀ ਦੀ ਗੱਡੀ 'ਚ। ਵਾਟ? ਹਾਂ, ਉਹ ਤਾਂ ਚੱਕੀ ਨੇ ਬਹੁਤ ਸਮਾਰਟਲੀ ਮੰਮੀ ਨੂੰ ਸੇਫ ਕਰਤਾ। ਯੈਸ, ਕੰਪਲੀਟਲੀ ਸੇਫ। ਹੁਣ ਮੰਮੀ ਤੱਕ ਨਹੀਂ ਪਹੁੰਚ ਸਕਦੇ, ਤੇ ਮੰਮੀ ਇੱਥੇ ਹੁਣ ਰਹੀ। ਚੱਕੀ, ਰੌਣਕ, ਭੈਣ ਜੀ, ਤੇਰੀ ਮਾਲ ਤੇ ਆਪ ਚੱਲ ਕੇ ਆਇਆ ਤਾਰਿਕ ਭਾਈ। ਆਂਟੀ ਜੀ, ਤੁਸੀਂ ਇੱਥੇ ਇਸ ਵੇਲੇ ਕਿਵੇਂ ਜੀ? ਮੈਂ ਤਾਂ ਰੌਣਕ ਨੂੰ ਲੱਭਦੀ ਸੀ, ਸਵੇਰ ਦੀ ਗਾਇਬ ਹੈ। ਉਹ ਵੀ ਗਾਇਬ ਹੈ, ਇਹਦੀ ਵੋਟੀ ਗਾਇਬ ਹੈ, ਇਹਦਾ ਬਾਪੂ ਗਾਇਬ ਹੈ। ਆਹ ਗਾਇਬ ਹੋਣ ਦਾ ਕੋਈ ਸੀਜ਼ਨ ਤਾਂ ਨਹੀਂ ਚੱਲ ਰਿਹਾ? ਉਹ ਨਹੀਂ ਨੰਬਰਦਾਰਾ, ਰੌਣਕ ਤਾਂ ਜੱਗੀ ਨਾਲ ਸੀ, ਨਾਲ ਤੁਹਾਡੇ ਦੋਵੇਂ ਮੁੰਡੇ ਵੀ ਸੀਗੇ ਸਵੇਰੇ। ਬਈ ਮੇਰੇ ਦੋ ਮੁੰਡੇ ਕੀ ਗਮਲੇ ਚੁੱਗ ਗਏ? ਮੇਰੀ ਤਾਂ ਇੱਕੋ ਕੁੜੀ ਹੈ। ਫਿਰ ਉਹ ਕੌਣ ਸੀ? ਤੇ ਕੌਣ? ਮਤਲਬ ਜਿਹੜੇ ਜੱਗੀ ਦੇ ਨਾਲ ਸੀ ਦੋ ਮੁੰਡੇ। ਜੱਗੀ ਹੁਣੀ ਮੋਬਾਈਲ ਵੀ ਘਰੇ ਛੱਡ ਗਏ। ਉਹ ਮੋਬਾਈਲ ਇੱਥੇ ਕਿਉਂ ਛੱਡ ਗਏ? ਉਹਨਾਂ ਦੇ ਕਾਹਦੇ ਅੱਧੇ ਪਿੰਡ ਦੇ ਮੋਬਾਈਲ ਅੰਦਰ ਪਏ ਆ। ਤੇ ਰੌਣਕ, ਪਰ ਤੁਸੀਂ ਇੱਥੇ ਖੜੇ ਕੀ ਕਰਦੇ ਹੋ? ਮੇਰੇ ਨਾਲ ਚੱਲੋ ਥਾਣੇ। ਚਲੋ ਚੱਲੀਏ। ਉਹ ਤੇਰੀ ਮਾਲ ਤੇ ਥਾਣੇ ਵੀ ਚੱਲਿਆ ਤਾਰਿਕ ਭਾਈ। ਚੱਲ ਜੱਗੀ, ਉੱਠ ਉੱਠ। ਲੈ, ਇਹ ਪਿਓ ਤੀ ਇੱਥੇ ਫਿਰਦੇ ਆ ਤੇ ਮੈਂ। ਮੰਮੀ, ਤੁਸੀਂ ਇੱਥੇ ਕਿਉਂ ਆਏ? ਆਈ ਮੀਨ ਕਿਵੇਂ ਆਏ? ਇਹੀ ਤਾਂ ਮੈਂ ਪੁੱਛਦੀ ਆ, ਤੁਸੀਂ ਇੱਥੇ ਕੀ ਕਰ ਰਹੇ ਹੋ? ਅਸੀਂ ਤਾਂ ਜਰਾ ਜਗੀਰਾਂ ਦੀ ਪੈਲੀ ਦੇਖਣ ਗਏ ਸੀ। ਹਾਂ, ਦਿਨੇ ਤਾਂ ਤੁਸੀਂ ਇੱਕ ਦੂਜੇ ਦਾ ਮੂੰਹ ਦੇਖ ਕੇ ਰਾਜੀ ਨਹੀਂ ਸੀ, ਹੁਣ ਪੈਲੀ ਦੇਖਦੇ ਫਿਰਦੇ ਹੋ? ਕਾਹ ਤੋਂ ਝੂੜ ਮਾਰਦਾ? ਪੈਲੀ ਥੋੜੀ ਤਾਂ ਜੱਗੀ ਇੱਧਰ। ਯਾਰ, ਐਂ ਵੀ ਆਉਣ ਵਾਸਤੇ ਕਿਹੜਾ ਇਮੀਗ੍ਰੇਸ਼ਨ ਕਰਾਉਣੀ ਪੈਂਦੀ ਆ? ਅਸੀਂ ਘੁੰਮ ਕੇ ਆ ਗਏ ਉੱਤੋਂ ਦੀ। ਜੇ 5 ਮਿੰਟ ਹੋਰ ਨਾ ਆਉਂਦੇ ਤਾਂ ਅਸੀਂ ਤਾਂ ਥਾਣੇ ਚੱਲੇ ਸੀ ਰਪਟਲ ਖਾਣ। ਉਹ ਆਂਟੀ, ਹੁਣ ਵੀ ਜਾਣਾ ਪਊਗਾ, ਤੁਹਾਡੇ ਘਰ ਦੇ ਲੱਭੇ ਆ, ਸਾਡੇ ਥੋੜਾ ਲੱਭੇ ਆ। ਬਾਪੂ ਕਿੱਥੇ ਆ? ਕਿੱਥੇ ਆ? ਮੈਂ ਤੈਨੂੰ ਪੁੱਛਿਆ ਨਾ, ਤੂੰ ਮੈਨੂੰ ਪੁੱਛਿਆ ਨਾ, ਤੁਹਾਡੇ ਘਰੇ ਆਇਆ ਸੀ ਦਿਨੇ। ਸਾਡੇ ਘਰੇ ਇੱਕ ਦਾਣੇ ਪਏ ਤੇਰੇ ਬਾਪੂ ਦੇ, ਇੱਥੇ ਕੀ ਲੈਣਾ ਹੋਊਗਾ? ਹੈ ਨੀ ਯਾਰ, ਜਾਓ। ਜੇ ਮੇਰਾ ਬਾਪੂ ਤੁਹਾਡੇ ਘਰੇ ਨਹੀਂ ਆਇਆ, ਫਿਰ ਉਹਦਾ ਫੋਨ ਓਪੋ ਵਾਲੇ ਫੜਾ ਕੇ ਤੁਹਾਡੇ ਘਰੇ ਯਾਰ। ਹਾਂ ਸੱਚ, ਤੁਹਾਡੇ ਦੋਨਾਂ ਦੇ ਫੋਨ ਵੀ ਉੱਥੇ ਪਏ ਨੇ, ਇਹ ਕੀ ਹੋ ਰਿਹਾ ਹੈ? ਆਂਟੀ, ਇਹ ਸਾਰੀ ਦੁਨੀਆ ਫੋਨਾਂ ਨੇ ਪੱਟੀ ਪਈ ਹੈ ਜੀ, ਪੇੜੇ ਕਰਕੇ ਹੋਏ ਪਏ ਆ ਜੀ। ਮੰਮੀ, ਜੱਗੀ ਨੇ ਇੱਕਦਮ ਠੀਕ ਕਹਿ ਰਿਹਾ, ਯੂ ਨੋ ਫੋਨਸ ਹੈ ਸਪੋਇਲਡ ਐਵਰੀਥਿੰਗ, ਕਿਸੇ ਕੋਲ ਕਿਸੇ ਲਈ ਟਾਈਮ ਹੀ ਹੈ ਨਹੀਂ, ਯੂ ਆਰ ਸੋ ਬੈਡ। ਹੁਣ ਦੇਖੋ, ਜੇ ਹੁਣ ਕੋਲ ਮੋਬਾਈਲ ਹੁੰਦਾ ਜੀ, ਤੁਸੀਂ ਇਹਨਾਂ ਟਾਈਮ ਬੈਠ ਦੇਣਾ ਸੀ ਸਾਡੇ ਘਰ, ਤੁਸੀਂ ਮਿਸ ਕਾਲ ਮਾਰ ਕੇ ਮਿੰਟ 'ਚ ਵਾਪਸ ਸੱਦ ਲੈਣਾ ਸੀ। ਮੈਂ ਤਾਂ ਕਹਿੰਦਾ ਤੁਸੀਂ ਫੋਨ ਜਮ੍ਹਾਂ ਕਰਾਓ ਅੰਦਰ, ਤੇ ਜ਼ਿੰਦਗੀ ਬੜੀ ਹਸੀਨ ਹੈ ਜੀ ਸੱਚੀ। ਨਾ ਨੰਬਰਦਾਰਾ, ਪਾਗਲ ਹੋ ਗਿਆ। ਓਏ ਨੰਬਰਦਾਰਾ, ਓਏ ਯਾਰ, ਓ ਨੰਬਰਦਾਰਾ, ਤੂੰ ਐਡਾ ਦੁਖੀ ਆ ਯਾਰ ਫੋਨ ਤੋਂ।
चलिए टेलो साहब। हाँ जा भी सकते हैं। चल बेटा सुनो तो सही डैडी। रोक ले जग्गी नहीं तो तेरे कर देगा। नहीं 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 अंकल जी तुसी इदां कितां जा सकदे हो जी। सानू जान दे जग्गी समझा कर। आंटी तुसी बिना कुछ खाते भी तो कितां जा सकदे हो। मेरी पेपर ने तुहाडे लई साग बनाया। हां जी साग तां मैं खा के जाऊंगी। ओ तू कोई होर ना खाली मैथों बहन वाली गल कर। अंकल जी बेटा उन्हें बचाने लिए साडा बचना बहुत जरूरी है। तुसी के खुसर मुसर करी जाने हो मैनू तो समझा दो। तू समझ के सर्जिकल अटैक करना। ओए यार तू खड़े ही कर दो मेरे सर दा मेरे लिए मिनट पिस्तौल कर लेने हो। ओ चल खड़ा की मेरे सामने जा इधर आ चल इधर आ। मैं सरपंच दा मुंडा वीरे। तेरी वजह करके सारी प्लानिंग खराब होगी। अंकल जी प्लानिंग किसी बचाने की करी दी आ तो तुम सानू सारे मरवाण की करते पे। डैडी जग्गी ना थोड़ी स्ट्रैटेजी बारे पता नहीं सी। ते पुछना चाहिए सी ना अद्धे घंटे में हेडक्वार्टर जाके सारा कुछ ठीक कर देना सी। अंकल जी अपने को अद्धा घंटा है कितने से उन्होंने मिनट च गोली मारनी तो मेरे मापे ठा उत्ते तो रूहों तो राह ट्रैफिक भी नहीं मिलता जी। तुहाडे इसे डर करके इन्हों शह मिलती है। अपना डर बार कडो तो फिर डर बार कडो ना तुम तो चुप चपीते अपना टब्बर बार कडन लगे ही ये तो फिर चीटिंग हुई। कुड़म जी कल्ले कल्ले खिसक रहा सी ये तो टीम वर्क ना ना होया। फिर जग्गी डैडी भी साड़ी हेल्प ही कर रहे सी। नहीं चाहिए यहो जी हेल्प। चंगा पड़ा सारा टब्बर सेव करके आया सी। पता नहीं मगर की लाना है मैं तो समझ नहीं आई। जिन्हां दी धी घरों निकली होवे ओ मगर ही आउणगे। मैं धी राणी नूं डीएम कीता सी भी मेरे मगर आ ओ सारा कुछ सैट सी ओए कल्ला कल्ला जणा मगर आ गया बथड़ा चक्के वन बाय वन। एक तां ना तेरे करके मेरे मां प्यो फस गए उत्तों तू आर्ग्यू कर रहा। यार मेरे मां बेकड़ा लक्ष्मण चूला झूटदे पए आ ओ भी तां नाल ही फसे आ। मैं की करा यार की करे तू ना बस आप दे बारे सोच है। उधर भी मैं तेनू की किया मैं बीमार हां तू एक फोन करके मेरी खबर नहीं पूछी कि जूंदी आ कि मर गई आ। तू तेनू खंग लगी सी बस किते नहीं तेनू सप लड़ा भी तू मर जांदी। हां सप लड़ेगा फिर फोन करेगा। तू ना टॉपिक ना चेंज कर तेनू मैं दसा। टॉपिक नहीं मेरा बंदा ही चेंज कर रही हां नहीं करना तेरा व्याह। ओ तू ना कर जा भज जा इन्हां नू भी ले जा नाल ही। चंगा परिवार है कुड़ी सोहनी है। ओ यार सोनी नू सिर च मारना जिहड़ी इन्नी मुसीबत च मेरा साथ नहीं दे सकी उन्हें अगे स्वाह साथ देना मेरा यार। ओ चाची तू हां कर दे बठिंडे वाली कुड़ी नू ना तां टीर मार दी है। टीरी नू मैं कड़ा निशाने लवाउणे रहा तू हां कर बस। कुड़े तू भी देख ला जे कराउणा तां आ नाल दे पिंड बैठा मुंडा पटवारी लग्या होया आ दो सालां नू कानू गोला लग जू। नहीं जी चुप कर जा बलतो। वीर जी असी ना इन्हां दे नाल इत्थे नहीं रहना सानू ना अड कमरा दो। असी 5 स्टार होटल ते कब्जा कीता ना तैनू वखरा कमरा लै दईए। बिलाल समान लेके गड्डी चो। वीरे मैं नाल चलना मैं सरपंचा दा मुंडा। तू बह रहा ना तारिक भाई समान तैयार है। आओ लाड़े नू तैयार कर लो। चल भाई तेरा वक्त पूरा।
की कर रहे हैं रिमोट से सेल पा रहे हैं जी जेब च बटन दबेगा ना एयरफोर्स स्टेशन ही पहुंच दे राह च उड़ जाएंगे उसे जाके पामी ओए इनु जवाक नु लेके जा रहे हो मेरे नाल पड़ो फिर तेनु पता चल जा अब एक मैं तेरे के हाथ छोड़ दी मैं तेरे पैर नहीं दिया पुत्र अबे की होगा तेनु तू पैर के फट जाने दा आपा की कीता सड़ की होया जे मर जाऊंगा के एक नु ते करना पैना है बेबे कुछ नहीं हो चला कुछ नहीं अरे मेरी जान पिछों मेरे बापू तो ज्यादा काम ना कराई इन लखे नु मायो साले नु चल खड़ा गया पुत इसी बाबे ने मैं राजंग भोग ली फिर की मसला चल चल खड़ा गया फुल जोर दे हंस के ऐवें मर गया बारह वट्टा वट्टा तो भटकता फिर जाऊंगा तेरे सामने तेरे दिस नहीं तेरा पुत कित्थे चल खड़ा गया फुल जग्गी ये कित्थे गया मत्था टेकन गया हुण मथा मथा टेकन गया भज गया फड़ो डेडी चलो अपन जग्गी नु बचाइए ना हुण फेर जग्गी जग्गी खड़ जा मैं भी आ गया बहुत दम तेरे पड़ के मरनगे बहुत दम तेरे पड़ के मरनगे ओ लेखों दे नड़ के मरनगे चलो चलो अच्छा चलो के मरनगे बहुत दम तेरे पड़ के मरनगे लेखों दे नड़ के मरनगे कोशिश कीती बच जण साले पर मेरे सिर चढ़ के मरनगे चाची तेरी दी सपारी कीता ही
ਵਿਗੜਦੀ ਬਈ ਪਿੰਡ ਚ ਬੰਦੇ ਪੈ ਗਏ ਬੇਚਣੀ ਭਈਆ ਪਿੰਡ ਸਾਰਾ ਬੰਬ ਤੇ ਬੈਠਾ ਤੂੰ ਨਹਾ ਕੇ ਘੋੜੀ ਚੜਨਾ ਚੱਲ ਰੌਣਕ ਹੁਣ ਤਾਂ ਜੱਗੀ ਨਾਲ ਵਿਆਹ ਕਰਾਏਗੀ ਨਾ ਹਾਂ ਜੇ ਬਚ ਗਿਆ ਤਾਂ ਚੱਲ ਫਿਰ ਭੱਜੀਏ ਚੱਲ ਚੱਕ ਚੱਕ ਨਾ
ਮੈਂ ਦੱਸਤੀਆਂ ਤੈਨੂੰ ਚੱਕ ਤੁਸੀਂ ਮਾਰੋਗੇ ਨਾ ਬੰਬ ਪਿਆ ਤੇ ਚੁੱਪਣ ਨੂੰ ਬੰਨਿਆ ਸੀ ਮਾਰਨ ਨੂੰ ਹੀ ਬੰਨਿਆ ਸੀ ਚਾਚਾ ਮੈਨੂੰ ਡੈਡੀ ਕਹਿ ਖੜ ਜੋ ਮੇਰੀ ਵਾਰੀ ਰਹਿ ਗਈ ਹਜੇ ਮਰ ਜਾਣੇ ਨੇ ਇੰਨਾ ਲਹੂ ਪੀਤਾ ਹੁਣ ਚੱਕੋ ਮੰਮੀ ਚੱਕੋ ਰਿਪੋਰਟ ਬਠਿੰਡੇ ਜਾਊਂ ਮਾਰ ਕੇ ਪੁੱਠੀ ਮੁੜਿਆ ਵਾਪਿਸ ਐਡੀ ਤੂੰ ਮਰੀਸ਼ਪੁਰੀ ਤੂੰ ਆਪਣੇ ਆਪ ਨੂੰ ਸਮਝਦਾ ਕੀ ਹੈ ਸੰਜੇ ਤੂੰ ਨਾ ਟੱਠੇ ਖੂਚ ਪੈ ਦਫਾ ਹੋ ਉਹ ਵੀਰ ਮੇਰੇ ਓਏ ਉੱਥੇ ਯਾਰ ਕੋਈ ਥੋੜੇ ਬੋਤੇ ਬੰਬ ਬੱਚੇ ਹੈ ਉਹ ਮੇਰੇ ਇੱਕ ਤਾਂ ਲਾ ਕੇ ਮੈਨੂੰ ਢਾ ਦਿਓ ਯਾਰ ਨਾ ਤੈਨੂੰ ਕਿਉਂ ਡਾ ਮੈਨੂੰ ਲਾ ਦਿਓ ਬੰਬ ਮੈਨੂੰ ਲਾ ਦਿਓ ਵੀ ਸੁਣ ਲਓ ਯਾਰ ਇਹਨੂੰ ਲਾ ਦਿਓ ਯਾਰ ਨਾ ਲਓ ਦਫਾ ਹੋ ਲੈ ਹੁਣ ਫੇਰ ਲੜ ਪੇ ਆਪਾਂ ਕੱਢ ਲਾਂਗੇ ਸਾਰੀ ਜ਼ਿੰਦਗੀ ਲਾ ਲੜ ਕੇ ਚੱਲ ਕੜਾ ਗਿਆ ਫੁੱਲ ਮੂੰਹ ਫਲਾਉਣ ਨੂੰ ਕਿਹਾ ਨੇੜੇ ਹੋਰ ਵੀ ਭੈੜਾ ਲੱਗਦਾ ਪਾਣੀ ਗਿਆ ਡੁੱਲ ਭੈਣ ਜੀ ਇਸ ਤੋਂ ਪਹਿਲਾਂ ਕਿ ਇੱਕ ਹੋਰ ਪੌੜਾ ਪਾਉਣ ਇਹਨਾਂ ਦਾ ਵਿਆਹ ਕਰ ਉਹ ਮੁਸ਼ਕਿਲ ਮਸਾ ਸੀ ਹੱਲ ਹੋਈ ਉਹ ਜਿਆਦਾ ਪੇਚਾ ਪੈ ਗਿਆ ਜਿਆਦਾ ਪੇਚਾ ਪੈ ਗਿਆ ਜਿਆਦਾ ਪੇਚਾ ਪੈ ਗਿਆ ਹਾਏ ਮੁਸ਼ਕਿਲ ਮਸਾ ਸੀ ਹੱਲ ਹੋਈ ਉਹ